जी मैं जिमी बराड़। जिमी बराड़ सत श्री अकाल। तुसीं देख रहे हो जस टीवी। हमेशा की तरह हर मंडे की तरह फिर पेश हाँ, अज नवा प्रोग्राम लैके कम्यूनिटी कनैक्ट जो आप हर मंडे ट्यूजडे लाइव करते हैं 11 तो 12। जे तुसीं इस शो का हिस्सा बनना चाहते हो जां इंडियानापोलिस की कम्यूनिटी जां आले दुआले की भी कोई स्टेट कितने भी बैठे हो तुसीं साडे नाल जुड़ना चाहते हो, अपना जो ख्याल है जां थोड़ा जो विचार है वह दसना चाहते हो कम्यूनिटी बारे, जां पंजाबी कम्यूनिटी होवे जां किसी तरह का इंडियन कम्यूनिटी, तुसीं उन्हां बारे कोई विचार दसना चाहते हो तो तुसीं जरूर हेठ लिखे नंबरों पर इस शो के नाल राही सानू कॉन्टैक्ट कर सकते हो जां मैनू ईमेल भी भेज सकते हो brad@justbroadcasting.com। तो जरूर अपने जिहड़े थॉट है जरूर दस्या करो कि कम्यूनिटी के बहुत कुछ विचरदा हैगा। जिहड़ा पिछले वीकेंड से भी आपने एक छोटा फंक्शन से अटेंड किया उहदे बारे गल करांगे, उत्थों काफ़ी इनफॉर्मेशन भी मिली कि कम्यूनिटी के की हो रहा है। मेरा यह मानना कि जे कम्यूनिटी हुण दे जमाने दे विच भी अवेयर हो के अपनी गल टीवी तक नहीं पहुँचाती कि थोड़े नाल कोई गलत हो रहा जां आ कोई कम्यूनिटी दे विच काम करन दी लोड़ आ जां जिहड़ी थोड़ी सजैशन आ उह जरूर पहुँचनी चाहिए आ, ते साढ़े तक पहुँचूगी तो आप अपने चैनल दे माध्यम राही जरूर अगे पहुँचावांगे कि कम्यूनिटी दे विच इन्हां चीज़ां दी जरूरत है। वीकेंड ते काफ़ी बंदयां नूं मिले उन्हां दे विचों काफ़ी गल्लां जिहड़ियां सी उह उभर के मूहरे आईयां कि आह चीज़ां दी जरूरत है जो सानू आपां आउण वाले समय च भी दसांगे। वो कुछ सज्जन ऐसे भी मिले जिन्हां ने कहा कि जी आह चीज़ां जिहड़ियां कम्यूनिटी च आपां करनियां चाहुंदे आ आपां उहदे बारे भी गल करांगे। कुछ सज्जन ने जिन्हां नूं अज अपनी गल भी होगी वह जरूर जुड़नगे। तो उहदे विच जदों आपां गल करदे आ इस कम्यूनिटी कनैक्ट की आपां इसका यह फायदा लाना चाहते कि नंबर एक तो आपां इंडियानापोलिस दे विच लोकल हाँ, जिहड़ा इत्थे प्लेन फील्ड दे विच आपां अपना सारा दफ्तर बनाया होया जिहड़ा मैं खुद भी लोकल हाँ इत्थों चलाउंदे हाँ, उहदा फायदा जरूर यह प्लेटफॉर्म का लवेंगे कि कोई भी कम्यूनिटी की गल है जे साडे वो बच्चों बारे होवे साडे बजुर्गों बारे होवे जां साडियां बीबियां भैणां बारे होवे, कोई एजुकेशन की गल होवे गुरु घर की गल होवे, हर तरह की गल जिहड़ी आ असीं वो अपने माध्यम राही पहुँचा सकीए टीवी जस टीवी के थ्रू लैके। ये एक प्लेटफॉर्म है जिहड़ा सानू जस टीवी ने दिता जिहदी मैनूं बड़ी खुशी हुंदी हुण कि साढ़े कोल एक ऐसा प्लेटफॉर्म है कि असी हर तरह की गल जिहड़ी है वो इस लिया चैनल के थ्रू आप अगे लिया के रख सकते हैं कि सानू कम्यूनिटी के पंजाबी स्कूल चाहिए है जां साडे गुरु घरां विच आ गलत हो रहा धर्म की गल होवे आपां उह वी लिया के रख सकते हैं। मैं काफ़ी गल्लां जिहड़ियां ने मन में आईया जिदा कि आपां जाणदे सारे कि मेरा काफ़ी नेड़े दा रहता सी निरंजन सिंह ढेसी नाल, उन्हां दी पिछले वारी गल होई साडी फ्यूनरल होम खोलण की, दो तीन गुरु घरां दे नाल मैं संपर्क भी किया बाकियां नाल भी जरूर करूँगा कि सारे एक इकट्ठे हो के एक पंजाबी कम्यूनिटी जो है उन्हां दे विच आपां नूं जरूरत है फ्यूनरल होम की जरूरत है बहुत चीज़ां की जिन्हां दे विच असीं विचरदे हाँ हर रोज़ कितने प्रॉब्लम आ जाती ता कि एक कमेटी भी बनावांगे आने वाले समय के कि किसी तरह की भी किसी भाई भैन पंजाबी किसी तरह की भी हैल्प किसी इंडियन बंदे चाहिए होवे वो जरूर ये इंडियानापोलिस तो जल्दी ही शुरू किया जाऊगा। मेरी कई सज्जनों के नाल गल हुई कि ये जी जरूर करना चाहिए तो मैं भी इस गल नूं लैके काफ़ी मन दे विच बुलबुला कि ये जरा इस तरह का प्रोग्राम है असी जोर लाने पार्टियां ते जोर लाने उन्हां चीज़ां ते जिन्हां ते सानू लाउण दी जरूरत नहीं है, सानू जरूरत है कम्यूनिटी ते जोर लाउण दी। स्पैशली जिहड़े साडे इत्थे बच्चे ने जिहड़े कई बच्चे डाक्टर बन गए ने कई वकील बन गए कई बनते पए ने, सानू जरूरत है इस तरह की कम्यूनिटी नूं जोड़न दी कि जे बच्चों नूं लैके असी सामने लैके आईए तो कि वह प्रेरित हो सकन उन्हां बच्चों तो कि आह बच्चा पढ़ के इत्थे चले गया, जे हैल्प की लोड़ होवे तां बहुत बच्चे ने जिहड़े थोड़ी हैल्प कर सकते हैं जां थोनू लाइनअप करा सकते हैं, डॉक्टर भी ने वकील भी ने, तुसी किसे तरह की भी हैल्प चाहिए आ तां जरूर मैं अपना लोकल नंबर मैं लोकल रहिंदा हाँ 317-538-5385 कोई इसे तरह की भी कम्यूनिटी की हैल्प होवे थोनू लीगल हैल्प चाहिए आ जां थोनू कोई फैमिली प्रॉब्लम आ जां किसे तरह की भी थोनू पता नहीं लग रहा कि आपां आ इनफॉर्मेशन कित्थों मिलनी आ तुसी जरूर मैनू कॉल करके पुछ सकते हो जां जिद्दां मैं दस्सिया कि ईमेल भी कर सकते हो brad@justbroadcasting.com। काफ़ी गल्लां जिहड़ियां दुखदाय गल्लां भी मेरे सामने आईयां एक सैटरडे संडे की गल आ जिहड़ा मैं समझदा नहीं कि कम्यूनिटी दे विच ये चीज़ां भी हो सकदियां ने, पर काफ़ी सज्जणां ने मैनूं मिले दो तीन सज्जन तो ऐसे मिले जिन्हां ने गल्लां दसियां कि मैं सोचता नहीं कि इस कंट्री दे विच भी लोग इदां करते होणगे जां इदां दीआं गल्लां करते होणगे कि तुसीं इंडिया तो ब्याह करा के आए हैं इत्थे आ के
ਉਸ ਔਰਤ ਨੂੰ ਘਰੋਂ ਕੱਢ ਦਿੱਤਾ। ਮੈਂ ਨਹੀਂ ਸੋਚਦਾ ਕਿ ਬਦ ਦਿਮਾਗ ਲੋਕ ਇੱਥੇ ਆ ਕੇ ਵੀ ਉਹਨਾਂ ਨੂੰ ਅਕਲ ਨਹੀਂ ਆਈ ਹੋਊਗੀ। ਮੈਂ ਸੋਚਦਾ ਕਿ ਇੱਥੇ ਆ ਕੇ ਜਦੋਂ ਅਸੀਂ ਆ ਜਾਂਦੇ ਇਸ ਕੰਟਰੀ ਦੇ ਵਿੱਚ, ਸਾਨੂੰ ਦੇਖ ਕੇ ਆਲੇ ਦੁਆਲੇ ਨੂੰ ਦੇਖ ਕੇ ਬਹੁਤ ਕੁਝ ਸਿੱਖਣਾ ਚਾਹੀਦਾ। ਲੇਕਿਨ ਫਿਰ ਵੀ ਜੇ ਇਹ ਗੱਲਾਂ ਇੱਥੇ ਹੋ ਰਹੀਆਂ, ਮੈਂ ਚਾਹੂੰਗਾ ਕਿ ਉਹ ਗੱਲਾਂ ਜਿਹੜੀਆਂ ਨੇ ਇਹ ਕਮਿਊਨਿਟੀ ਦੇ ਵਿੱਚ ਸਾਹਮਣੇ ਆਉਣ, ਤਾਂ ਕਿ ਉਹ ਜਿਹੜੇ ਐਸੇ ਬੰਦੇ ਨੇ ਉਹਨਾਂ ਦੇ ਨਾਂ ਲੈ ਕੇ ਉਹਨਾਂ ਨੂੰ, ਉਹਨਾਂ ਦੇ ਫੇਸ ਜਿਹੜੇ ਆ ਉਹ ਮੂਹਰੇ ਲਿਆਉਂਦੇ ਆ, ਉਹਨਾਂ ਨੂੰ ਨੰਗੇ ਕੀਤਾ ਜਾਵੇ, ਤਾਂ ਕਿ ਐਸਾ ਕੰਮ ਸਾਡੀ ਭੈਣ ਨਾ ਜਾਂ ਕਿਸੇ ਬਜ਼ੁਰਗ ਨਾ ਜਾਂ ਕਿਸੇ ਇਦਾਂ ਦੇ ਕੰਮ ਨਾ ਹੋਣ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਹੀਏ ਕਿ ਅਸੀਂ ਪੰਜਾਬੀ ਕਹਿਣ ਤੋਂ ਵੀ ਅਸੀਂ ਪੰਜਾਬੀ ਹਾਂ ਉਹ ਤੋਂ ਸਾਨੂੰ ਚਿਹਰਾ ਲਗਾਉਣਾ ਪਵੇ। ਸਾਡੇ ਕੋਲ ਇਸ ਵੇਲੇ ਸਾਰੇ ਸੋਰਸ ਨੇ ਔਰ ਇਸ ਕੰਟਰੀ ਦੇ ਵਿੱਚ ਸਾਡੇ ਰਾਈਟ ਜਿਹੜੇ ਨੇ ਉਹ ਸਾਨੂੰ ਪਤਾ ਨੇ। ਜੇ ਕਿਸੇ ਨੂੰ ਆਪਣੇ ਰਾਈਟ ਨਹੀਂ ਪਤਾ, ਉਹ ਜ਼ਰੂਰ ਸਾਨੂੰ ਕੰਟੈਕਟ ਕਰੋ, ਆਪਾਂ ਹਰ ਤਰ੍ਹਾਂ ਦੇ ਵਕੀਲ ਨੂੰ ਲੈ ਕੇ ਤੁਹਾਡੇ ਜਿਹੜੇ ਰਾਈਟਸ ਨੇ ਇੱਥੇ ਰਹਿ ਕੇ ਉਹ ਤੁਹਾਨੂੰ ਜ਼ਰੂਰ ਮਿਲਣੇ ਚਾਹੀਦੇ, ਤੁਹਾਡੇ ਹੱਕ ਜਿਹੜੇ ਨੇ। ਚਲੋ ਇੰਡੀਆ ਤਾਂ ਸਾਨੂੰ ਨਹੀਂ ਮਿਲ ਸਕਦੇ ਕਿਉਂ ਸਰਕਾਰਾਂ ਉੱਥੇ ਇੱਦਾਂ ਦੀਆਂ ਨੇ, ਲੇਕਿਨ ਇੱਥੇ ਤੁਸੀਂ ਜ਼ਰੂਰ ਆਪਣੇ ਜਿਹੜੇ ਹੱਕ ਆ, ਤੁਹਾਨੂੰ ਵੋਟਾਂ ਦੇ ਰਾਈਟ, ਹੋਰ ਬਹੁਤ ਰਾਈਟ ਨੇ ਜਿਹੜੇ ਤੁਹਾਨੂੰ ਇੱਥੇ ਰਹਿੰਦਿਆਂ ਹੈਗੇ ਨੇ, ਜਿਹੜੇ ਤੁਹਾਨੂੰ ਹੋਰ ਨਹੀਂ, ਤਾਂ ਇੱਥੇ ਸੋਸ਼ਲ ਸਰਵਿਸ ਜਿਹੜੀਆਂ ਹੈਗੀਆਂ ਨੇ ਉਹ ਬਹੁਤ ਹੈਲਪ ਕਰਦੀਆਂ ਨੇ। ਕਮਿਊਨਿਟੀ ਦੀ ਹੈਲਪ ਅਸੀਂ ਵੀ ਹੁਣ ਇੱਕ ਪ੍ਰੋਗਰਾਮ ਬਣਾ ਕੇ ਲੈ ਕੇ ਆ ਰਹੇ, ਜਿਹਦੇ ਵਿੱਚ ਇੱਥੇ ਇੱਕ ਕਮੇਟੀ ਬਣਾਈ ਜਾਊਗੀ ਔਰ ਉਹ ਕਮੇਟੀ ਦੇ ਜਿਹੜੇ ਮੈਂਬਰ ਹੋਣਗੇ ਉਹਨਾਂ ਨੂੰ ਵੀ ਇਨਵੋਲਵ ਕਰਕੇ ਔਰ ਬਾਕੀ ਸਾਰੀ ਕਮਿਊਨਿਟੀ ਨੂੰ ਇਨਵੋਲਵ ਕਰਕੇ ਕਰਾਂਗੇ ਕਿ ਉਹ ਕਮੇਟੀ ਦਾ ਕੰਮ ਹੀ ਇਹ ਹੋਊਗਾ ਕਿ ਕਿਸੇ ਵੀ ਮਾਂ ਭੈਣ ਨੂੰ ਜਾਂ ਕਿਸੇ ਬਜ਼ੁਰਗ ਨੂੰ ਕਿਸੇ ਤਰ੍ਹਾਂ ਦੀ ਹੈਲਪ ਚਾਹੀਦੀ ਆ, ਚਾਹੇ ਉਹ ਫਾਈਨੈਂਸ਼ੀਅਲ ਹੋਵੇ ਜਾਂ ਉਹ ਕੰਮ ਦੀ ਹੋਵੇ, ਕਿਸੇ ਤਰ੍ਹਾਂ ਦੀ ਵੀ ਹੋਵੇ, ਉਹ ਜ਼ਰੂਰ ਉਹ ਕਮੇਟੀ ਪੂਰੀ ਕਰੇਗੀ। ਇਹ ਗੱਲ ਕੱਲ੍ਹ ਹੀ ਹੋਈ ਅਤੇ ਮੈਨੂੰ ਬੜੀ ਖੁਸ਼ੀ ਹੋਈ ਗੱਲ ਅਨਾਊਂਸ ਕਰਨ ਦੀ ਕਿ ਸੱਜਣ ਬਹੁਤ ਜਲਦੀ ਹੀ ਇਹਦੇ ਨਾਲ ਜੁੜਨੇ ਸ਼ੁਰੂ ਹੋ ਗਿਆ। ਮੈਨੂੰ ਲੱਗਦਾ ਕਿ 2-3 ਹਫ਼ਤੇ ਦੇ ਵਿੱਚ ਇਹ ਕਮੇਟੀ ਜਿਹੜੀ ਆ ਬਣ ਕੇ ਮੂਹਰੇ ਆ ਜਾਊਗੀ। ਇਹਨੂੰ ਆਪਾਂ ਜ਼ਰੂਰ ਇੰਟਰੋਡਿਊਸ ਵੀ ਕਰਾਵਾਂਗੇ ਕਿ ਕਮੇਟੀ ਦੇ ਕੌਣ ਕੌਣ ਮੈਂਬਰ ਨੇ ਔਰ ਇਹ ਮੈਂਬਰਾਂ ਦੇ ਕੀ ਕੰਮ ਨੇ, ਅਤੇ ਦੂਸਰਾ ਇਹ ਜਿਹੜੇ ਮੈਂਬਰ ਬਣਾਵਾਂਗੇ ਆਪਾਂ ਉਹ ਇਸ ਬੇਸ 'ਤੇ ਬਣਾਵਾਂਗੇ ਕਿ ਉਹ ਕਮਿਊਨਿਟੀ ਦੇ ਵਿੱਚ ਕਿੰਨਾ ਚਿਰ ਹੋ ਗਿਆ ਵਿਚਰਦਿਆਂ ਨੂੰ। ਕੋਸ਼ਿਸ਼ ਕਰਾਂਗੇ ਕਿ ਜਿੰਨੇ ਇੰਡੀਆ ਦੇ ਗੁਰੂ ਘਰ ਨੇ ਆਪਾਂ ਉਹਨਾਂ ਨੂੰ ਜੋੜੀਏ, ਤਾਂ ਕਿ ਗੁਰੂ ਘਰ ਤੋਂ ਹਰ ਇੱਕ ਤਰ੍ਹਾਂ ਦੀ ਖਬਰ ਜਿਹੜੀ ਆ ਉਹ ਜ਼ਰੂਰ ਸੁਣਨ ਨੂੰ ਮਿਲ ਜਾਂਦੀ ਆ ਕਿ ਗੁਰੂ ਘਰ ਦੇ ਵਿੱਚ ਆ ਹੋਇਆ ਜਾਂ ਕੋਈ ਵੀ ਬੰਦਾ ਜਿਹੜਾ ਧਰਮ ਦੇ ਧਰਮ ਨੂੰ ਗਲਤ ਪਾਸੇ ਲੈ ਕੇ ਜਾ ਰਿਹਾ, ਆਪਾਂ ਉਹਨਾਂ ਨੂੰ ਵੀ ਜ਼ਰੂਰ ਲੈ ਕੇ ਆਵਾਂਗੇ। ਇਹ ਵਿਚਾਰਾਂ ਨੇ ਛੋਟੀਆਂ ਛੋਟੀਆਂ, ਜੇ ਵਿਚਾਰਾਂ ਕਰਾਂਗੇ ਤਾਂ ਫਿਰ ਹੀ ਵਿਚਾਰ ਜਿਹੜੀ ਇੱਕ ਹਥਿਆਰ ਹੈ, ਵਿਚਾਰ ਤੋਂ ਬਿਨਾਂ ਕੋਈ ਗੱਲ ਨਹੀਂ ਬਣਨੀ। ਜੇ ਵਿਚਾਰ ਕਰਾਂਗੇ ਤੁਸੀਂ ਸਾਡੇ ਤੱਕ ਪਹੁੰਚਾਓਗੇ, ਸਾਨੂੰ ਪਤਾ ਲੱਗੂਗਾ, ਆਪਾਂ ਗਾਂ ਸਾਰੇ ਜਿਹੜੇ ਸਰੋਤੇ ਸੁਣ ਰਹੇ ਆ, ਜਿੰਨੀ ਕਮਿਊਨਿਟੀ ਹੈ ਆਲੇ ਦੁਆਲੇ ਉਹਨਾਂ ਤੱਕ ਪਹੁੰਚਾਵਾਂਗੇ, ਤਾਂ ਕਿ ਉਸ ਗੱਲ ਦਾ ਜਿਹੜਾ ਹੱਲ ਹੈ ਉਹ ਕੋਈ ਹੱਲ ਨਿਕਲ ਕੇ ਮੂਹਰੇ ਆਵੇ, ਜਾਂ ਆਪਾਂ ਨੂੰ ਪਤਾ ਹੈ ਕਿ ਹੁਣ ਇਸ ਸਮੇਂ ਦੇ ਵਿੱਚ ਆਪਣੇ ਬੱਚੇ ਕਾਫੀ ਵਕੀਲ ਵੀ ਨੇ, ਡਾਕਟਰ ਵੀ ਨੇ, ਇੰਜੀਨੀਅਰ ਵੀ ਨੇ, ਹਰ ਤਰ੍ਹਾਂ ਦੇ ਫੀਲਡ ਦੇ ਵਿੱਚ ਪੰਜਾਬੀ ਬੈਠੇ ਨੇ। ਤੁਸੀਂ ਬੇਝਿਜਕ ਹੋ ਕੇ ਜੇ ਕੋਈ ਐਸੀ ਗੱਲ ਵੀ ਹੈ ਕਿ ਤੁਸੀਂ ਆਪਣਾ ਨਾਮ ਜਾਂ ਆਪਣਾ ਫੇਸ ਨਹੀਂ ਲਿਆਉਣਾ ਚਾਹੁੰਦੇ, ਲੇਕਿਨ ਗੱਲ ਤੁਹਾਨੂੰ ਪਤਾ ਕਿ ਆਹ ਗੱਲ ਜਿਹੜੀ ਮੇਰੇ ਨਾਲ ਹੋਈ ਕਿਸੇ ਹੋਰ ਨਾਲ ਨਾ ਹੋਵੇ, ਤੇ ਉਹ ਜ਼ਰੂਰ ਸਾਨੂੰ ਕਾਲ ਕਰਕੇ ਦੱਸ ਸਕਦੇ ਹੋ, ਆਪਾਂ ਹਿਡਨ ਕਾਲ ਲੈ ਸਕਦੇ ਹਾਂ ਜਿਹੜੀ ਕਿ ਤੁਹਾਡਾ ਚਿਹਰਾ ਨਾ ਮੂਹਰੇ ਆਵੇ, ਤੁਹਾਡਾ ਨਾਮ ਨਾ ਆਵੇ, ਆਪਾਂ ਉਸ ਨੂੰ ਦੱਸ ਸਕਦੇ ਹਾਂ ਕਿ ਆਹ ਗੱਲਾਂ ਤੋਂ ਬਚੋ। ਬਚਣ ਦਾ ਮਤਲਬ ਕਿ ਕਮਿਊਨਿਟੀ ਨੂੰ ਅਵੇਅਰ ਕਰਨਾ, ਕਮਿਊਨਿਟੀ ਨੂੰ ਅਵੇਅਰ ਕਰਨਾ ਮਤਲਬ ਆਪਣੇ ਆਪ ਨੂੰ ਸੁਰੱਖਿਅਤ ਕਰਨਾ, ਆਪਣੇ ਆਂਢ ਗੁਆਂਢ ਨੂੰ ਸੁਰੱਖਿਅਤ ਕਰਨਾ। ਜੇ ਅਸੀਂ ਗੁਰੂ ਘਰ ਵਿੱਚ ਜਾਂਦੇ ਹਾਂ, ਸਾਨੂੰ ਕੋਈ ਬੰਦਾ ਗਲਤ ਪ੍ਰਚਾਰ ਕਰ ਰਿਹਾ, ਉਹ ਸਾਡੇ ਨਿਆਣਿਆਂ 'ਤੇ ਅਸਰ ਹੋਊਗਾ। ਜੇ ਅਸੀਂ ਕਿਤੇ ਕਮਿਊਨਿਟੀ ਦੇ ਵਿੱਚ ਖੜੇ ਹਾਂ, ਉੱਥੇ ਕੋਈ ਬੰਦਾ ਗਲਤ ਕਮਿਊਨਿਟੀ ਬਾਰੇ ਕਹਿ ਰਿਹਾ ਜਾਂ ਗਲਤ ਹਰਕਤਾਂ ਕਰ ਰਿਹਾ, ਉਹਦਾ ਪੂਰੇ ਉਸ ਬੰਦੇ ਇੱਕ ਬੰਦੇ ਦਾ ਹਰਕਤ ਸਾਰੀ ਕਮਿਊਨਿਟੀ 'ਤੇ ਹੋਊਗੀ, ਕਿਉਂਕਿ ਸਾਰੇ ਖਾਣੀ ਪੰਜਾਬੀ ਇੱਦਾਂ ਦੇ ਨੇ। ਲੇਕਿਨ ਇਹਨਾਂ ਗੱਲਾਂ ਨੂੰ ਲੈ ਕੇ ਹਰ ਇੱਕ ਬੰਦਾ ਜ਼ਰੂਰ ਆਪਣੇ ਜੋ ਵਿਚਾਰ ਹੈ, ਜੇ ਉਹ ਤੁਸੀਂ ਕਹਿਣਾ ਚਾਹੁੰਦੇ ਹੋ, ਤੁਸੀਂ ਜ਼ਰੂਰ ਜਿਹੜੇ ਹੇਠ ਲਿਖੇ ਨੰਬਰਾਂ 'ਤੇ ਫੋਨ ਵੀ ਕਰ ਸਕਦੇ ਹੋ ਜਾਂ ਮੈਨੂੰ ਸਿੱਧਾ ਫੋਨ ਕਰ ਸਕਦੇ ਹੋ ਕਿ ਜਦੋਂ ਵੀ ਆਪਾਂ ਆਫੇਅਰ ਹੁੰਦੇ ਹਾਂ ਕਿ ਆਹ ਪ੍ਰੋਬਲਮ ਹੈ ਜੀ, ਆਹ ਪ੍ਰੋਬਲਮ, ਆਪਾਂ ਤੁਸੀਂ ਆਪਣਾ ਨਾਂ ਨਹੀਂ ਦੱਸਣਾ ਚਾਹੁੰਦੇ ਜਾਂ ਸਾਡਾ ਫੇਸ ਨਾ ਆਵੇ, ਕਿਉਂਕਿ ਸਾਡੇ ਪੰਜਾਬੀਆਂ ਵਿੱਚ ਕੁਛ ਹੈ ਇੱਦਾਂ ਦੀ, ਅਸੀਂ ਉਹਨੂੰ ਸ਼ਰਮਨਾਕ ਮੰਨਦੇ ਕਿਹਾ ਮੇਰਾ ਨਾਂ ਜੀ ਟੀਵੀ 'ਤੇ ਆ ਗਿਆ, ਇੱਦਾਂ ਦੀ ਕੋਈ ਗੱਲ ਨਹੀਂ। ਜੇ ਕੋਈ ਪ੍ਰੋਬਲਮ ਤੁਹਾਨੂੰ ਆਈ ਆ, ਤੁਸੀਂ ਚਾਹੁੰਦੇ ਹੋ ਕਿ ਉਹ ਪ੍ਰੋਬਲਮ ਕਿਸੇ ਹੋਰ ਨੂੰ ਨਾ ਆਵੇ, ਤੁਸੀਂ ਲੇਡੀਜ਼ ਹੋ ਜਾਂ ਤੁਸੀਂ ਮਰਦ ਹੋ, ਤੁਸੀਂ ਕੋਈ ਐਸੀ ਗੱਲ ਕਰਨੀ ਚਾਹੁੰਦੇ ਹੋ ਲੇਕਿਨ ਨਾਂ ਤੋਂ ਡਰਦੇ ਹੋ, ਉਹ ਤੁਸੀਂ ਸਾਨੂੰ ਜ਼ਰੂਰ, ਮੈਨੂੰ ਆਫ ਏਅਰ, ਮੇਰਾ ਨੰਬਰ ਫਿਰ ਬੋਲਦਾ 317-578-5585, ਤੁਸੀਂ ਮੈਨੂੰ ਆਫ ਏਅਰ ਵੀ ਕਾਲ ਕਰ ਸਕਦੇ ਹੋ, ਪ੍ਰੋਬਲਮ ਜਿਹੜੀ ਆ ਉਹ ਜ਼ਰੂਰ ਦੱਸੋ। ਜੇ ਪ੍ਰੋਬਲਮ ਸਾਡੇ ਤੱਕ ਪਹੁੰਚੂਗੀ ਨਹੀਂ ਕਦੀ, ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਲੱਗਣਾ ਕਿ ਆਹ ਜਿਹੜੀਆਂ ਪ੍ਰੋਬਲਮਾਂ ਕਮਿਊਨਿਟੀ ਦੇ ਵਿੱਚ ਆ ਰਹੀਆਂ, ਉਹ ਪ੍ਰੋਬਲਮਾਂ ਨੂੰ ਅਸੀਂ ਕਿੱਦਾਂ ਫੇਸ ਕਰੀਏ। ਔਰ ਇਸੇ ਸਮਾਂ ਜਿਹੜਾ ਆ ਉਹ ਜਲਦੀ ਜਲਦੀ ਭੱਜਿਆ ਜਾਂਦਾ, ਇਹ ਸਮੇਂ ਸਮੇਂ ਦੇ ਨਾਲ ਆਪਾਂ ਇਹ ਗੱਲਾਂ ਨੂੰ ਲੈ ਕੇ ਆਵਾਂਗੇ, ਆਪਾਂ ਗੱਲ ਕਰਾਂਗੇ ਕਮਿਊਨਿਟੀ ਦੀ ਕਿ ਕਮਿਊਨਿਟੀ ਦੇ ਵਿੱਚ ਆਹ ਚੀਜ਼ਾਂ ਦੀ ਜ਼ਰੂਰਤ ਆ। ਲੇਕਿਨ ਇਸ ਦੇ ਨਾਲ ਨਾਲ ਇੱਕ ਛੋਟੀ ਜਿਹੀ ਬ੍ਰੇਕ ਚਾਹੀਦੀ ਆ, ਬ੍ਰੇਕ ਵੀ ਜ਼ਰੂਰੀ ਹੁੰਦੀ ਆ, ਕਿਉਂਕਿ ਬ੍ਰੇਕ ਹੋਵੇ, ਬ੍ਰੇਕ ਦੇ ਜੇ ਬ੍ਰੇਕ ਨਾ ਹੋਵੇ ਤਾਂ ਗੱਡੀ ਆਪਣੀ ਕਿਤੇ ਲੱਗ ਸਕਦੀ ਆ, ਬ੍ਰੇਕ ਲਾਉਣੀ ਜ਼ਰੂਰੀ ਆ। ਲੈਂਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਜੀ ਸਵਾਗਤ ਹੈ ਬ੍ਰੇਕ ਤੋਂ ਬਾਅਦ, ਫਿਰ ਗੱਲਾਂ ਬਾਤਾਂ ਉਹੀ ਨੇ ਕਮਿਊਨਿਟੀ ਵਾਲਿਆਂ ਕਿ
ਇੱਕ ਮਨ ਦੇ ਵਿੱਚ ਜਜ਼ਬਾ ਹੈ ਕਿ ਆਪਾਂ ਕਮਿਊਨਿਟੀ ਲਈ ਕੁਝ ਕਰਨਾ, ਤੇ ਉਹਦੇ ਨਾਲ ਪਰਮਾਤਮਾ ਨੇ ਜਸ ਟੀਵੀ ਸਾਨੂੰ ਬਖਸ਼ਿਆ ਇੰਡੀਅਨਐਪਲ ਦੇ ਵਿੱਚ, ਜਿੱਥੇ ਇਹ ਬੜਾ ਵੱਡਾ ਪਲੇਟਫਾਰਮ ਹੈ, ਅਸੀਂ ਕੋਈ ਵੀ ਗੱਲ ਰੱਖਣੀ ਚਾਹੁੰਦੇ ਹਾਂ ਤੇ ਵਰਲਡ ਵਾਈਜ਼ ਇਹ ਗੱਲ ਜਾਂਦੀ ਹੈ। ਇਹ ਬੜੀ ਹੀ ਖੁਸ਼ੀ ਵਾਲੀ ਗੱਲ ਹੈ ਕਿ ਜਸ ਟੀਵੀ ਨੇ ਇਸ ਸ਼ਹਿਰ ਨੂੰ ਚੁਣਿਆ। ਮੈਂ ਫਿਰ ਪੂਰੀ ਜਸ ਟੀਵੀ ਦੀ ਟੀਮ ਦਾ ਧੰਨਵਾਦ ਕਰਦਾ ਹਾਂ, ਸਪੈਸ਼ਲੀ ਪੈਣੀ ਸੰਧੂ ਜੀ ਦਾ, ਜਿਨ੍ਹਾਂ ਨੇ ਇਹ ਸੋਚਿਆ ਕਿ ਇਸ ਇੱਕ ਚੈਨਲ ਨੂੰ ਅਸੀਂ ਇੰਡੀਅਨਐਪਲ ਵੀ ਲੈ ਕੇ ਜਾਈਏ, ਕਿਉਂਕਿ ਆਪਣੀ ਇਸ ਵੇਲੇ ਇੱਥੇ ਕਾਫੀ ਕਮਿਊਨਿਟੀ ਹੈ। ਔਰ ਜਿਹੜੀ ਮੈਂ ਗੱਲ ਕਰਦਾ ਸੀ, ਕਮਿਊਨਿਟੀ ਦੇ ਵਿੱਚੋਂ ਗੱਲਾਂ ਨਿਕਲ ਕੇ ਆਉਂਦੀਆਂ ਨੇ। ਮੈਨੂੰ ਆਪ ਇਸੇ ਵੀਕਐਂਡ ਤੇ ਸੱਜਣ ਮਿਲੇ ਜਿਨ੍ਹਾਂ ਨੇ ਉਹ ਗੱਲਾਂ ਦੱਸੀਆਂ ਕਿ ਇੱਥੇ ਕਰਦੇ ਨੇ, ਲੋਕਾਂ ਨੇ ਉਹ ਕੰਮ ਕੀਤੇ ਜਿਹੜੇ ਮੈਂ ਸੁਣ ਕੇ ਹੈਰਾਨ ਸੀ। ਇਸੇ ਨਾਲ ਅੱਜ ਸਾਡੇ ਨਾਲ ਇੱਕ ਸੱਜਣ ਜੁੜੇ ਨੇ, ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੂੰ ਮੈਂ ਔਨਰ ਲੈ ਕੇ ਸਵਾਗਤ ਕਰਦਾ ਹਾਂ। ਤੇ ਆਓ ਸਵਾਗਤ ਕਰੀਏ। ਹਾਂਜੀ ਗੁਰਪ੍ਰੀਤ ਸਿੰਘ ਜੀ, ਤੁਸੀਂ ਔਨਰ ਹੋ ਜੀ, ਸਤਿ ਸ੍ਰੀ ਅਕਾਲ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਗੁਰਪ੍ਰੀਤ ਸਿੰਘ ਜੀ, ਆਪਾਂ ਤੁਹਾਨੂੰ ਮਿਲੇ ਸੀਗੇ, ਆ ਸੈਚਰਡੇ ਮਿਲੇ ਸੀ, ਆਪਾਂ ਗੱਲ ਕਰਦੇ ਪਏ ਸੀ ਕਿ ਇੰਡੀਅਨ ਐਪਲ ਦੀ ਕਮਿਊਨਿਟੀ ਬਾਰੇ, ਕਿ ਆਪਣੇ ਕਿੰਨੇ ਗੁਰੂ ਘਰ ਨੇ। ਤੇ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੱਸੋ ਜੀ, ਤੁਸੀਂ ਪਿੱਛੋਂ ਇੰਡੀਆ ਤੋਂ ਕਿੱਥੋਂ ਬਿਲੋਂਗ ਕਰਦੇ ਹੋ ਤੇ ਇੱਥੇ ਕਿਹੜੇ ਸ਼ਹਿਰ 'ਚ ਰਹਿੰਦੇ ਹੋ? ਗੁਰਪ੍ਰੀਤ ਸਿੰਘ, ਪਿੰਡ ਤਲਵੰਡੀ ਕਟਾਂਡਾ, ਜ਼ਿਲ੍ਹਾ ਕਪੂਰਥਲਾ, ਇੱਥੇ ਅਸੀਂ ਇੰਡੀਅਨ ਐਪਲ ਵਿੱਚ ਰਹਿੰਦੇ ਹਾਂ। ਜੀ ਮੁੱਖ ਸੇਵਾਦਾਰ ਗੁਰਦੁਆਰਾ ਸਾਹਿਬ 74 ਵਿਖੇ ਇੰਡੀਅਨ ਦੀ ਸੇਵਾ ਨਿਭਾਉਂਦੇ ਹਾਂ ਜੀ। ਜੀ ਤੇ ਆਪਾਂ ਜਦ ਤੁਸੀਂ ਇਸ ਤੋਂ ਪਹਿਲਾਂ ਕਿੱਥੇ ਰਹਿੰਦੇ ਸੀ ਜੀ? ਇਸ ਤੋਂ ਪਹਿਲਾਂ ਅਸੀਂ ਨਿਊਯਾਰਕ ਵਿੱਚ ਰਿਚਮੰਡ ਵਿੱਚ ਰਹਿੰਦੇ ਸੀ। 2007 ਵਿੱਚ ਮੂਵ ਹੋਏ ਸੀ ਨਿਊਯਾਰਕ, ਜੀ ਫਿਰ 2005 ਤੇ ਇੰਡੀਅਨਐਪਲਿਸ ਵਿੱਚ। ਜੇ ਆਪਾਂ ਰਹਿਣ ਦਾ ਫਰਕ ਸਮਝੀਏ, ਨਿਊਯਾਰਕ ਤੇ ਇੱਥੇ ਰਹਿਣ ਦਾ ਕਿੰਨਾ ਕੁ ਫਰਕ ਮੰਨੋਗੇ ਤੁਸੀਂ? ਕਾਫੀ ਜ਼ਿਆਦਾ ਫਰਕ ਹੈ ਜੀ। ਠੀਕ ਹੈ ਜੀ। ਨਿਊਯਾਰਕ ਦਾ ਜੋ ਲਿਵਿੰਗ ਕੰਮ ਕਰਨਾ ਪੈਂਦਾ ਹਾਰਡ, ਉੱਥੇ ਹਾਂਜੀ ਐਕਸਪੈਂਸ ਬਹੁਤ ਜ਼ਿਆਦਾ। ਇੰਡੀਅਨਐਪਲਿਸ ਵਿੱਚ ਕੰਮ ਵੀ ਘੱਟ ਕਰਨਾ ਪੈਂਦਾ, ਤਾਂ ਐਕਸਪੈਂਸ ਵੀ ਬਹੁਤ ਹੀ ਲੋਅ ਹੈ। ਸੋ ਸੈਟਿਸਫਾਈ ਆ ਇੰਡੀਅਨਐਪਲਿਸ ਵਿੱਚ। ਠੀਕ ਹੈ ਠੀਕ ਹੈ। ਨਹੀਂ ਬਹੁਤ ਵਧੀਆ, ਜਿਹੜਾ ਸੈਟਿਸਫਾਈ ਹੋ। ਜਿਹੜੇ ਉਹ ਆਪਣੇ ਆਪਾਂ ਗੱਲ ਕਰਦੇ ਸੀ ਕਿ ਕੁਛ ਇੱਥੇ ਬੰਦਿਆਂ ਨੇ ਵਿਆਹ ਕਰਾ ਕੇ ਆ ਕੇ ਲੜਕੀਆਂ ਨੂੰ ਤੰਗ ਕੀਤਾ, ਤੁਸੀਂ ਮੈਨੂੰ ਗੱਲ ਦੱਸਦੇ ਪਏ ਸੀ, ਜਰਾ ਉਹ ਗੱਲ ਹੁਣ ਖੁੱਲ੍ਹ ਕੇ ਟੀਵੀ 'ਤੇ ਦੱਸੋ, ਤਾਂ ਕਿ ਆਉਣ ਵਾਲੇ ਸਮੇਂ ਜੇ ਕੋਈ ਇੱਦਾਂ ਦੀ ਗੱਲ ਹੋਵੇ ਤਾਂ ਆਪਾਂ ਪੂਰੀ ਕਮਿਊਨਿਟੀ ਨੂੰ ਮੋਹਰੇ ਲੈ ਕੇ ਆਈਏ, ਨਾਲ ਲਾ ਕੇ ਇਹਨਾਂ ਪ੍ਰੋਬਲਮਾਂ ਦਾ, ਇਹਨਾਂ ਜਿਹੜੀਆਂ ਪ੍ਰੋਬਲਮਾਂ ਆ ਰਹੀਆਂ ਉਹਨਾਂ ਦਾ ਹੱਲ ਕਰੀਏ। ਹਾਂਜੀ, ਜਿੱਦਾਂ ਕਿ ਆਪਾਂ ਹੁਣ ਗੁਰਦੁਆਰਾ ਸਾਹਿਬ ਵਿੱਚ ਸੇਵਾ ਨਿਭਾ ਰਹੇ ਹਾਂ, ਅਤੇ ਕੁਛ ਪਰਿਵਾਰ ਤਾਂ ਆਪਣੀ ਗੱਲ ਨੂੰ ਘੁੱਟ ਲੈਂਦੇ ਆ। ਹਸਬੈਂਡ ਵਾਈਫ ਦੀ ਲੜਾਈ ਹੁੰਦੀ ਆ, ਤਾਂ ਗੱਲ ਨੂੰ ਬਾਹਰ ਨਹੀਂ ਕੱਢਦੇ, ਤਾਂ ਹੌਲੀ ਹੌਲੀ ਗੱਲ ਕੋਰਟ 'ਤੇ ਚੱਲ ਜਾਂਦੀ ਹੈ, ਅਤੇ ਕੋਰਟ 'ਚ ਕਾਫੀ ਮਸਲਾ ਖਰਾਬ ਹੋ ਜਾਂਦਾ। ਤਾਂ ਫਿਰ ਕਈ ਵਾਰੀ ਜਿਹੜੀ ਆ ਲੜਕੀ ਨੂੰ ਜਾਂ ਲੜਕੇ ਨੂੰ ਇਹਨੂੰ ਧੱਕਾ ਲੱਗਦਾ, ਉਹਨਾਂ ਨੂੰ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ। ਕਈ ਪਰਿਵਾਰ ਇੱਦਾਂ ਦੇ ਨੇ ਕਿ ਆਪਣਾ ਮਸਲਾ ਕਿਸੇ ਕਮੇਟੀ 'ਚ ਜਾਂ ਕਿਸੇ ਗੁਰਦੁਆਰੇ ਲੈ ਕੇ ਆਉਂਦੇ ਨੇ, ਉੱਥੇ ਉਹਨਾਂ ਦਾ ਬੈਠ ਕੇ ਮਸਲਾ ਸਫਾਈ ਕਰੀਦੀ ਵੀ ਹੱਲ ਹੋ ਜਾਏ। ਜੀ ਪਰ ਕੁਛ ਪਰਿਵਾਰ ਦੇਖੇ ਆ ਵੀ ਲੜਕੀਆਂ ਇੱਥੇ ਇੰਡੀਅਨ ਉੱਥੇ ਉਹਨਾਂ ਨੂੰ ਰਹਿਣਾ ਪੈਂਦਾ, ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰ ਰਿਹਾ ਅੱਜ ਦੀ ਡੇਟ 'ਚ। ਜੀ ਬੜੀ ਬੜੀ ਹੀ ਮਾੜੀ ਗੱਲ ਆ ਕਿ ਇਸ ਮੁਲਕ ਦੇ ਵਿੱਚ ਆ ਕੇ ਵੀ ਸਾਡੇ ਲੋਕੀ ਨਹੀਂ ਸੁਧਰੇ, ਮੈਂ ਤਾਂ ਇਹੀ ਕਹੂੰਗਾ। ਤੇ ਮੈਂ ਇਹ ਤੁਹਾਨੂੰ ਇਹ ਸਵਾਲ ਕਰੂੰਗਾ ਕਿ ਜੇ ਆਪਣਾ ਜਿਹੜੀ ਤੁਹਾਡੇ ਨਾਲ ਗੱਲ ਹੋਈ, ਤੁਸੀਂ ਇੱਕ ਸਲਾਹ ਦਿੱਤੀ ਸੀ ਕਿ ਇੱਕ ਕਮੇਟੀ ਬਣਾਈਏ ਕਿ ਜਿਹੜਾ ਇਦਾਂ ਦੇ ਮਾਮਲੇ ਆ ਉਹ ਫਾਈਨੈਂਸ਼ਲੀ ਹਰ ਤਰ੍ਹਾਂ ਹੈਲਪ ਕਰ ਸਕੇ। ਆਪਣੇ ਖੋਲਣ ਦਾ ਮਕਸਦ ਇਹੀ ਹੈ ਕਿ ਆਪਾਂ ਕਮਿਊਨਿਟੀ ਦੀ ਹੈਲਪ ਕਰੀਏ। ਜੀ ਜਾਂ ਤਾਂ ਕਿਸੇ ਗੁਰਦੁਆਰੇ ਸਾਹਿਬ, ਜਿਵੇਂ ਕੋਈ ਵੀ ਸਾਡੇ ਇੱਥੇ ਗ੍ਰੀਨਵੁੱਡ ਗੁਰਦੁਆਰਾ ਸਾਹਿਬ ਹੈ, 74 ਗੁਰਦੁਆਰਾ ਸਾਹਿਬ ਹੈ, ਰੇਮਨ ਗੁਰਦੁਆਰਾ ਸਾਹਿਬ ਹੈ, ਕਿਸੇ ਪਰਿਵਾਰ ਨੂੰ ਕੋਈ ਪ੍ਰੋਬਲਮ ਆਉਂਦੀ ਇੱਦਾਂ ਦੀ, ਮੈਂ ਚਾਹੁੰਦਾ ਵੀ ਉਹ ਜਾ ਕੇ ਗੁਰਦੁਆਰੇ ਸਾਹਿਬ 'ਚ ਆਪਣੀ ਪ੍ਰੋਬਲਮ ਦੱਸਣ, ਅਤੇ ਗੁਰਦੁਆਰੇ ਦੀ ਕਮੇਟੀਆਂ ਦਾ ਵੀ ਫਰਜ਼ ਬਣਦਾ ਹੈ ਉਸ ਪਰਿਵਾਰ ਦੀ ਪੂਰੀ ਪੂਰੀ ਸਪੋਰਟ ਕੀਤੀ ਜਾਵੇ। ਜੇ ਕਿਸੇ ਨੂੰ ਰਹਿਣ ਦੀ ਪ੍ਰੋਬਲਮ ਆ ਰਹੀ ਹੈ, ਉਹਨਾਂ ਨੂੰ ਰਹਿਣ ਦੀ ਕੁਛ ਲਈ ਜਗ੍ਹਾ ਦਿੱਤੀ ਜਾਵੇ, ਜਾਂ ਕਿਸੇ ਪੈਸੇ ਦੀ ਪ੍ਰੋਬਲਮ ਆ ਰਹੀ ਹੈ, ਉਹਨੂੰ ਫਾਈਨੈਂਸ਼ ਲਈ ਹੈਲਪ ਕੀਤੀ ਜਾਵੇ, ਜਾਂ ਉਸਦੀ ਜੋਬ ਦਾ ਪ੍ਰਬੰਧ ਕੀਤਾ ਜਾਵੇ, ਜਾਂ ਕੋਈ ਇੱਦਾਂ ਦੀ ਸੰਸਥਾ ਬਣ ਜਾਏ, ਕਿਉਂਕਿ ਇੱਥੇ ਬਹੁਤ ਹੀ ਸੂਝਵਾਨ ਲੋਕ ਰਹਿੰਦੇ ਇੰਡੀਅਨਐਪਲਿਸ ਵਿੱਚ, ਇੱਕ ਇਸ ਤਰ੍ਹਾਂ ਦੀ ਸੰਸਥਾ ਬਣ ਜਾਏ ਵੀ ਪਤਾ ਵੀ ਸਾਡੀ ਉਹ ਸੰਸਥਾ ਨੇ ਮੰਗ ਕਰਨੀ ਹੈ। ਜੀ ਬਹੁਤ ਵਧੀਆ ਅਸੀਂ ਵਿਚਾਰ ਚਾਹੁੰਦੇ ਆ ਹਾਂ ਵੀ ਤੁਹਾਡਾ। ਸਾਰੇ ਹਾਂਜੀ ਹਾਂਜੀ ਸਾਰੇ ਗੁਰਦੁਆਰੇ ਸਾਹਿਬ ਮਿਲ ਕੇ ਉਹਨਾਂ ਵਿੱਚ ਕੁਛ ਬੰਦੇ ਲਿਖੇ ਜਾਣ, ਇੱਕ ਸੰਸਥਾ ਬਣਾਈ ਜਾਵੇ ਜੀ, ਜੋ ਕਮਿਊਨਿਟੀ ਦੇ ਜੋ ਮਸਲੇ ਆ, ਜਿਵੇਂ ਕੋਈ ਪ੍ਰੋਬਲਮ ਆ ਜਾਂਦੀ ਕਿਸੇ ਨੂੰ, ਉਹ ਕੁਛ ਬੰਦੇ ਉਹ ਕਮਿਊਨਿਟੀ ਦੀ ਬਾਹਰ ਨਿੱਕੀ ਤੋਂ ਨਿੱਕੀ ਵੱਡੀ ਤੋਂ ਵੱਡੀ ਹੈਲਪ ਕਰਨ।
जी आपां जरूर आने वाले समय के विच तुहानूं कोशिश करांगे कि वापस लिया के ऐसी एक ऐसी संस्था बनाईए कि जो इस तरह के केसों की हैल्प कर सके। मैनू पता लगे कि तुसी भी परसनली एक फैमिली की हैल्प की सी फाइनेंशियली भी ते हाँ जी हाँ जी, पिछले एक ऐसा ही प्रॉब्लम आ गई थी किसी परिवार ना, जी। क्योंकि कई बार जोड़े बंदे बंदे अपनी वाइफ की गलती कटते, वाइफ बंदे की गलती कटे जी कटते हैं, तो गलती उन्होंने अपना नहीं करना, अपन दे उस मसले में कोशिश है भी हल हो जाए। परिवार की हेल्प की गई, तो दवाई भी करवाई गई, तो बढ़िया रह रहे हैं, क्योंकि कोर्टा जाना तो एक पैसे का खतरा भी है, एक खज्जल खुआरी है। सब तो वही कोर्ट है गुरुद्वारा साहब, जी जे गुरुद्वारा साहब बैठ के अपने उस मसले का हल नहीं कर सकते किसी भी, तो उस मसले का हल नहीं होने का। तो जी बेहतर यही है कि जी अपने गुरुद्वारा साहब बैठ के सारिया गलों का, तो बहुत वाइया गल है। जी जी ये बहुत बढ़िया गल है कि जे गुरु घर तो बड़ा जड़ा कोई कोर्ट नहीं हैगा उत्थे बैठ के सारे बंदे जड़े क्योंकि हर कोई बंदा गुरुद्वारे आके वधिया सलाह दिंदा है और सारे जिन्ने गुरु घर ने वो जरूर कैपेबल भी रखते हैं कि इकट्ठे हो के इदा का काम करन। तो दूसरा मैं थोनू पूछूंगा कि इस वेले किन्ने गुरु घर ने जी इंडियन एपल दे विच जी इस वेले ऑलमोस्ट 8 गुरुद्वारे ठीक है जी। चल रहे हैं, संगत काफी नवी संगत बहुत आ रही है, न्यूयॉर्क जी कैलिफोर्निया ओहायो, जी दिन ब दिन अपन नवी संगत देख रहे हैं। तुम भी इतने देखते हो गए, जो आते हो गए जी हाँ जी हाँ जी 74 गुरुद्वारे साहब रहने हैं, उत्थे अभी एवरी डे एवरी संडे नवे ही चेहरे देखते हैं, तो नवी संगत आती है। अभी जी संगत जी आए करते हैं, वेलकम करते हैं, तो किसी भी तरह की कोई प्रॉब्लम आती है, स्कूलों से प्रॉब्लम आती है बच्चों, जी या कोई बिजनेस प्रॉब्लम आ रही है, किसी भी तरह की प्रॉब्लम आ रही है, अभी उन्होंने पूरा साथ देवे। जी नवी फैमिली इतनी मंगवाई है, तो जी जी आए करते हैं नवी फैमिली का भी। जी साडा भी यही कहना चैनल के थ्रू कि थोनू किसी तरह का भी इशू आ जां किसी तरह की इनफॉरमेशन चाहिए आ तुसीं जरूर साडे चैनल थ्रू कॉल कर सकते हो जिहड़े हेठ लिखे नंबरों ते जां तुसीं मैनू परसनल नंबर मैं जरूर दस के जाना 317-538-5385 मेरा परसनल नंबर है। थोनू तां पता ही है कि मैं पिछले काफ़ी काफ़ी अरसे तो इतने इंडियन ऐप के ही रह रहा लोकल हाँ। जे थोनू भी पता लगता तुसीं जरूर मैनू परसनली भी कॉल करके दस सकते हो कि जी आह प्रॉब्लम आ। तो जिहड़ा कोई भी बंदा टीवी ते अपना नहीं चेहरा लियाना चाहुंदा है जां मेरा कोई भरा होवे जां भैन होवे किसी तरह की भी जिहड़ा वो लियाना चाहुंदा टीवी ते क्या प्रॉब्लम होई जी वो अपना माण महसूस करे कि मैं तां टीवी ते आ रहा जां मैं जिहड़े गल तां रख लिया अपनी कि होर किसी नूं ये प्रॉब्लम ना आवे। क्योंकि मैनू लगता बाकी मैं थोड़ा हाँ कहूँगा कि जे विचार आपां करांगे एक विचार जिहनूं आपां हथियार कहिंदे उहदे बारे की कहोगे कि विचार करनी चाहीदी है जां नहीं। जी, विचार तो जरूर करनी चाहिए, विचार करांगे तो हल होएगा, नहीं तो जी विचार ही नहीं की तो हल कितने होएगा। तो भी गारंटी दवाने किसी परिवार का फैसला आंदा तो उन्होंने सीक्रेट रखा जाएगा, प्राइवेट रखा जाएगा, उनकी गल लीक नहीं की जाएगी, परिवार का आह मसला है तो जी उसको अभी बेइज्जती की जाए, नहीं ऐसा नहीं गल नहीं होएगी। मैं बेनती करना बाकी भी गुरु घर के कम्युनिटी के जो लीडर साहबान ने इतने इंडियन नेटवर्क में, जी कोई उन्होंने भी कोई मसला होता है तो उन्होंने अंदर बैठ के हल किया जाए, तो उसकी जी गलबात पूरी सीक्रेट रखी जाए। जी ताकि हाँ अपने क्योंकि अपना पंजाबी कल्चर इंडियन कल्चर इस तरह का आ कि आप इस गल में बेइज्जती महसूस करते हैं कि साढ़े परिवार की गल बाहर गई। इसे तो इसी रीजन है कि कई परिवार गल नहीं करते लोगों ना, उन्होंने हार के एक ना एक दिन कोर्ट जाना पैंता है, तो काफी मुश्किल। जी कोर्ट के बिचों तो कोई क्वेश्चन नहीं लग सकता क्योंकि उतने तक खर्चा ही आऊगा वकीलों का भी खर्चा होना है ते कोर्ट का भी खर्चा होना। उस तो बाद कोर्ट ने तो एंड ते कहना कि तुसी नहीं रह सकते कट्ठे कट्ठे तो अलग अलग हो जाओ। जी ते ठीक है जी गुरप्रीत सिंह जी इदा भी जिहड़ियां गल्लां आपां इन्हां ते थोड़ा वर्कआउट करन दी जरूरत है क्योंकि होर भी गोरियां दीयां बहुत संस्था हैगियां ने जिहड़े हैल्प करदियां ने जिहड़े जिन्हां ने सोशल सर्विस बनाई हुई आ। मैनूं लगदा कि आपां नूं भी इस तरह दी इक जिहड़ी सोशल सर्विस इंडियन दी बनाउणी चाहीदी इंडियन एपिसोड विच तां कि जिहड़े बच्चे ने जां बीबियां ने जां बजुर्ग ने उन्हां नूं इस तरह दी हैल्प मिल सके। ते जिद्दां तुसीं दस्सिया कि 74 ते तुसीं हैल्प कीती मैं चाहूँगा कि 8 गुरु घर ने सारे गुरु घर जरूर इकट्ठे होवो और मैं गुरु चाहूँगा जी गुरप्रीत जी तुसीं
ਜਾਂਦੇ ਜਾਂਦੇ ਜ਼ਰੂਰ ਸਾਰਿਆਂ ਨੂੰ ਇੱਕ ਅਪੀਲ ਕਰੋ, ਉਹ ਅਪੀਲ ਕੀ ਕਰਨਾ ਚਾਹੋਗੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ, ਇਸ ਜੋ ਆਪਾਂ ਗੱਲਾਂ ਕੀਤੀਆਂ ਉਹਦੇ ਬਾਰੇ। ਇੰਨੇ ਨੇ ਆਪਾਂ ਦੀ ਸਾਰੀਆਂ ਸੰਗਤਾਂ ਨੂੰ ਇਹੀ ਅਪੀਲ ਹੈ, ਨਾਲ ਗੁਰਦੁਆਰਾ ਸਾਹਿਬ ਉਹਨਾਂ ਦੀ ਕਮੇਟੀਆਂ ਨੂੰ ਵੀ ਇਹੀ ਅਪੀਲ ਹੈ ਕਿ ਜੋ ਇੱਥੇ ਅਸੀਂ ਫੈਮਲੀਆਂ ਆਈਆਂ ਇੱਕ ਪਰਿਵਾਰ ਦੀ ਤਰ੍ਹਾਂ, ਅਸੀਂ ਪਿੱਛੋਂ ਕਿਸੇ ਇਲਾਕੇ ਤੋਂ ਆਏ ਹਾਂ, ਕਿਸੇ ਪਿੰਡਾਂ ਤੋਂ ਆਏ ਹਾਂ, ਪਰ ਅੱਜ ਸਾਡਾ ਪਿੰਡ ਇੰਡੀਆਨਾਪੋਲਿਸ ਹੈ, ਸਾਡਾ ਸ਼ਹਿਰ ਹੈ, ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਰਹਿਣਾ ਇੱਥੇ। ਜੀ ਪਰਿਵਾਰਾਂ ਵਿੱਚ ਲੜਾਈ ਝਗੜੇ ਹੁੰਦੇ ਨੇ, ਇੱਕ ਵੱਡੀ ਗੱਲ ਨਹੀਂ, ਆਮ ਹੁੰਦੇ ਆ ਰਹੇ ਨੇ, ਅੱਗੇ ਤੋਂ ਵੀ ਹੋਣਗੇ। ਜੀ ਫਰਜ ਬਣਦਾ ਹੈ ਅਸੀਂ ਇੱਕ ਵਧੀਆ ਪਰਿਵਾਰ ਦੀ ਤਰ੍ਹਾਂ ਰਹੀਏ, ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰੀਏ, ਜੇ ਕੋਈ ਗੱਲ ਹੋ ਵੀ ਜਾਂਦੀ ਹੈ ਤਾਂ ਉਹਨੂੰ ਬੈਠ ਕੇ ਹੱਲ ਕਰੀਏ। ਵਿਚਾਰ ਕਰੀ ਉਹਦੇ ਇਹੀ ਬਾਰੇ। ਮੇਰੀ ਬੇਨਤੀ ਹੈ ਸਾਰੀ ਸ਼ਰਮੀ। ਠੀਕ ਆ ਜੀ, ਤੁਹਾਡਾ ਬਹੁਤ ਧੰਨਵਾਦ ਗੁਰਪ੍ਰੀਤ ਸਿੰਘ, ਜਿਹੜਾ ਤੁਸੀਂ ਟਾਈਮ ਕੱਢਿਆ ਜੈਸ ਟੀਵੀ ਲਈ, ਕਿਉਂਕਿ ਅੱਜ ਦੇ ਸਮਾਜ ਜਮਾਨੇ ਦੇ ਵਿੱਚ ਟਾਈਮ ਕੱਢਣਾ ਹੀ ਬਹੁਤ ਔਖਾ ਹੋ ਗਿਆ, ਕਿਉਂਕਿ ਹਰ ਇੱਕ ਬੰਦਾ ਬਹੁਤ ਬਿਜ਼ੀ ਆ। ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਜਸ ਪੰਜਾਬੀ ਟੀਵੀ ਅਤੇ ਸਾਡੇ ਸਰੋਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਤੁਹਾਡਾ। ਇਹ ਸਨ ਜੀ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ 74 'ਤੇ ਇੱਕ ਪ੍ਰਧਾਨ ਦੀ ਸੇਵਾ ਨਿਭਾਉਂਦੇ ਨੇ, ਅਤੇ ਉਹ ਕੋਸ਼ਿਸ਼ ਕਰਦੇ ਨੇ ਕਿ ਆਪਣੇ ਵੱਲੋਂ ਜਿੰਨੀ ਵੀ ਹੈਲਪ ਹੋ ਸਕੇ, ਕਿਸ ਤਰ੍ਹਾਂ ਦਾ ਵੀ ਪ੍ਰੋਬਲਮ ਹੈ ਉਹ ਕਹਿੰਦੇ ਸਾਡੇ ਕੋਲ ਆਓ, ਜਾਂ ਕਿਸੇ ਗੁਰੂ ਬਾਕੀ ਗੁਰੂ ਘਰਾਂ ਵੀ ਉਹਨਾਂ ਨੇ ਇਹੀ ਅਪੀਲ ਕੀਤੀ ਆ ਕਿ ਜੇ ਕੋਈ ਗੱਲ ਆਉਂਦੀ ਆ ਕਿਸੇ ਪਰਿਵਾਰ ਦੀ, ਉਹ ਲੀਕ ਆਊਟ ਨਾ ਕੀਤੀ ਜਾਵੇ, ਤਾਂ ਕਿ ਅਸੀਂ ਇਸ ਸਾਰਿਆਂ ਨੂੰ ਪਤਾ ਹੈ ਕਿ ਪੰਜਾਬੀ ਕਮਿਊਨਿਟੀ ਸਪੈਸ਼ਲੀ ਆਪਾਂ ਇਸ ਗੱਲ ਨੂੰ ਬੇਇੱਜ਼ਤੀ ਮੰਨਦੇ ਹਾਂ ਕਿ ਆਪਾਂ ਚੰਗਾ ਨਹੀਂ ਸਮਝਦੇ ਕਿ ਸਾਡੀ ਗੱਲ ਬਾਹਰ ਪਬਲਿਕ ਦੇ ਵਿੱਚ ਆਈ। ਅਤੇ ਆਪਾਂ ਫਿਰ ਵੀ ਇਸੇ ਕਹਿੰਦੇ ਕਿ ਤੁਹਾਡੇ ਦੇ ਮਨ ਦੇ ਵਿੱਚ ਕੋਈ ਹੋਰ ਵੀ ਬੋਲਬਲਾ ਹੈ, ਜਾਂ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਜਸ ਟੀਵੀ ਨੂੰ, ਜਾਂ ਕੋਈ ਕਮਿਊਨਿਟੀ ਬਾਰੇ ਗੱਲ ਦੱਸਣੀ ਚਾਹੁੰਦੇ ਹੋ, ਤਾਂ ਤੁਸੀਂ ਬੇਝਿਜਕ ਹੋ ਕੇ ਜ਼ਰੂਰ ਸਾਨੂੰ ਕਾਲ ਕਰ ਸਕਦੇ ਹੋ ਹੇਠ ਲਿਖੇ ਨੰਬਰਾਂ 'ਤੇ, ਜੋ ਤੁਹਾਡੀ ਆਈਡੈਂਟੀ ਹੈ ਉਹਦੀ ਉਹਦਾ ਪੂਰੀ ਸੇਫਟੀ ਦੇਖੀ ਜਾਊਗੀ ਪਹਿਲਾਂ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਤੁਸੀਂ ਕੋਈ ਗੱਲ ਕੀਤੀ ਅਤੇ ਉਹ ਆਪਾਂ ਟੀਵੀ 'ਤੇ ਲਿਆ ਕੇ ਰੌਲਾ ਪਾਉਣਾ, ਰੌਲੇ ਵਾਲੀ ਗੱਲ ਨਹੀਂ। ਇਹ ਸਿਰਫ ਆਪਣੇ ਜਿਹੜੇ ਰਹਿੰਦੇ ਹੋਏ ਪੰਜਾਬੀ ਨੇ, ਪੰਜਾਬੀ ਕਮਿਊਨਿਟੀ ਜਾਂ ਪੂਰਾ ਇੰਡੀਅਨ ਕੋਈ ਰਹਿੰਦਾ ਉਹਨੂੰ ਅਵੇਅਰ ਕਰਨਾ ਕਿ ਆਹ ਪ੍ਰੋਬਲਮ ਆ ਰਹੀ ਆ, ਅਤੇ ਕੁਛ ਗੱਲਾਂ ਜਿਹੜੀਆਂ ਨੇ ਉਹ ਰਹਿ ਗਈਆਂ ਹਾਲੇ, ਉਹ ਬ੍ਰੇਕ ਹੋਣੀ ਜ਼ਰੂਰੀ ਆ, ਬ੍ਰੇਕ ਜਲਦੀ ਹੋ ਜਾਂਦੀ ਟਾਈਮ ਲੰਘ ਜਾਂਦਾ। ਅਤੇ ਆਪਾਂ ਇੱਕ ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਫਿਰ ਕੁਛ ਕਮਿਊਨਿਟੀ ਦੀਆਂ ਗੱਲਾਂ ਨੇ ਜਿਨ੍ਹਾਂ ਦੇ ਆਪਾਂ ਰੂਬਰੂ ਕਰਾਵਾਂਗੇ ਤੁਹਾਨੂੰ। ਦਿਓ ਇੱਕ ਬੇੜਾ ਬੇੜਾ ਹੋ ਗਿਆ, ਛੋਟੀ ਜਿਹੀ ਬ੍ਰੇਕ ਦਾ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਧੰਨਵਾਦ ਜੀ, ਬ੍ਰੇਕ ਤੋਂ ਬਾਅਦ ਫਿਰ ਸਵਾਗਤ ਹੈ। ਆਪਾਂ ਗੱਲਾਂ ਕਰਾਂਗੇ ਕਮਿਊਨਿਟੀ ਦੀਆਂ ਕਿ ਇੰਡੀਅਨਐਪਲਿਸ 'ਚ ਪੰਜਾਬੀ ਕਮਿਊਨਿਟੀ ਹੈ ਹੁਣ ਕਾਫੀ ਅੱਗੇ ਨਾਲ ਵਧੀ ਹੋਈ ਹੈ, ਜਿਹੜੀ ਬਹੁਤ ਖੁਸ਼ੀ ਵਾਲੀ ਗੱਲ ਹੈ। ਜਦੋਂ ਕੋਈ ਚੀਜ਼ ਵਧਦੀ ਹੈ ਤਾਂ ਆਪਾਂ ਨੂੰ ਖੁਸ਼ੀ ਹੁੰਦੀ ਹੈ। ਪਹਿਲਾਂ ਮੈਨੂੰ ਹਾਲੇ ਵੀ ਯਾਦ ਆ ਕਿ ਜਦੋਂ ਅਸੀਂ ਆਏ ਸੀ ਇੱਥੇ ਅੱਜ ਤੋਂ 24-25 ਸਾਲ ਪਹਿਲਾਂ, ਬਹੁਤ ਥੋੜ੍ਹੇ ਪਰਿਵਾਰ ਹੁੰਦੇ ਸੀ, ਅਤੇ ਹੁਣ ਤਾਂ ਬਹੁਤ ਹੀ ਬਾਬੇ ਦੀ ਕਿਰਪਾ ਹੈ ਕਿ ਸਾਰੀ ਕਮਿਊਨਿਟੀ ਵੱਧ ਫੁੱਲ ਕੇ ਬਹੁਤ ਕਾਫੀ ਵੱਡੀ ਹੋ ਗਈ। ਉਹਦੇ ਨਾਲ ਇਹ ਵੀ ਹੁੰਦਾ ਕਿ ਜਦੋਂ ਕਮਿਊਨਿਟੀ ਹੁੰਦੀ ਹੈ, ਜੇ ਇਕੱਲੀ ਕਮਿਊਨਿਟੀ ਨਹੀਂ, ਉਹਦੀ ਦੁੱਖ ਸੁੱਖ ਸਾਰੇ ਨਾਲ ਆਉਂਦੇ ਨੇ। ਹੁਣ ਕਈ ਦੁੱਖ ਵੀ ਸਾਨੂੰ ਲੱਗੇ, ਜਿਹੜੇ ਢੇਸੀ ਸਾਹਿਬ ਵਰਗੇ ਸੀ ਇਨਸਾਨ ਸਾਨੂੰ ਛੱਡ ਕੇ ਚਲੇ ਗਏ। ਉਹ ਜਦੋਂ ਇਨਸਾਨ ਕੋਈ ਜਾਂਦਾ ਇਸ ਦੁਨੀਆ ਤੋਂ, ਉਸਦੇ ਕੰਮ ਕਾਰ ਸਾਰੇ ਇੱਥੇ ਜ਼ਰੂਰ ਬਾਅਦ ਵਿੱਚ ਗਿਣੇ ਜਾਂਦੇ ਨੇ। ਜੇ ਆਪਾਂ ਗੱਲ ਕਰੀਏ ਕਮਿਊਨਿਟੀ ਦੀ, ਕਮਿਊਨਿਟੀ ਦੇ ਵਿੱਚ ਹੋਰ ਵੀ ਬਹੁਤ ਐਸੇ ਇਨਸਾਨ ਨੇ ਜਿਹੜੇ ਅੱਜ ਤੱਕ ਉਹ ਕਾਫੀ, ਜਿੱਦਾਂ ਹੁਣੀ ਗੁਰਪ੍ਰੀਤ ਸਿੰਘ ਉਹਨਾਂ ਨੇ ਦੱਸਿਆ ਕਿ ਪਰਿਵਾਰਾਂ ਨਾਲ ਕੀ ਹੋ ਰਿਹਾ, ਇਸੇ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹ ਕਮਿਊਨਿਟੀ ਦੇ ਵਿੱਚ ਕਈ ਇਨਸਾਨ ਬੈਠੇ ਨੇ ਜਿਹੜੇ ਗੱਲ ਕਰਨਾ ਚਾਹੁੰਦੇ ਨੇ, ਔਰ ਉਹ ਇਹ ਗੱਲ ਮੂਹਰੇ ਲਿਆਉਣਾ ਚਾਹੁੰਦੇ ਨੇ ਕਿ ਸਾਡਾ ਨਾਂ ਨਾ ਆਵੇ ਜੀ, ਲੇਕਿਨ ਅਸੀਂ ਕਮਿਊਨਿਟੀ ਲਿਆ ਕੰਮ ਕਰਨਾ ਚਾਹੁੰਦੇ ਹਾਂ। ਆਪਾਂ ਆਉਣ ਵਾਲੇ ਸਮੇਂ ਵਿੱਚ ਐਸੇ ਬੰਦੇ ਵੀ ਲੈ ਕੇ ਆਵਾਂਗੇ। ਪਰ ਅੱਜ ਆਪਾਂ ਇੱਕ ਗੱਲ ਹੋਰ ਵੀ ਕਰਾਂਗੇ ਕਿ ਇੱਕ ਜਸ ਟੀਵੀ ਦਾ ਮੈਂਬਰ ਪਰਿਵਾਰ ਦਾ ਹੁੰਦਾ ਸੀ, ਲੇਕਿਨ ਉਹ ਦੁਨੀਆ 'ਤੇ ਨਹੀਂ ਰਿਹਾ, ਰਵਿੰਦਰ ਸਿੰਘ ਰਿਆੜ, ਜੋ ਕਿਸੇ ਰੀਜਨ ਕਰਕੇ ਡੈਥ ਹੋ ਗਈ, ਉਹ ਵੀ ਅਰਲੀ ਏਜ ਦੇ ਵਿੱਚ। ਬਾਕੀ ਆਪਾਂ ਇੱਕ ਕਾਲਰ ਨੇ ਜਿਹੜੇ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਸੀ, ਉਹਨਾਂ ਨੂੰ ਲੈ ਕੇ ਆਵਾਂਗੇ, ਉਹ ਜ਼ਰੂਰ ਇਸ ਗੱਲ ਬਾਰੇ ਦੱਸਣਗੇ ਕਿ ਇਹ ਸਾਰਾ ਹਾਦਸਾ ਕਿੱਦਾਂ ਹੋਇਆ, ਕਿਉਂਕਿ ਕਿਸੇ ਵੇਲੇ ਰਿਆੜ ਸਾਹਿਬ ਬਹੁਤ ਵਧੀਆ ਐਂਕਰ ਸੀ ਜਿਹੜੇ ਜਸ ਟੀਵੀ ਦੇ ਨਾਲ ਕੰਮ ਕਰਦੇ ਹੁੰਦੇ ਸੀ, ਲੇਕਿਨ ਉਹ ਅੱਜ ਦੁਨੀਆ ਵਿੱਚ ਨਹੀਂ ਰਹੇ। ਅਤੇ ਅਸੀਂ ਇਸ ਤਰ੍ਹਾਂ ਇਸ ਕਾਲਰ ਨੂੰ ਨਾਲ ਜੋੜਦੇ ਹਾਂ, ਸੁਖਦੇਵ ਸਿੰਘ ਜੀ ਸਮਰਾ, ਆ ਉਹਨਾਂ ਦਾ ਵੈਲਕਮ ਕਰਦੇ ਹਾਂ ਜੀ। ਸਮਰਾ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਜਸ ਟੀਵੀ 'ਤੇ ਜੀ, ਤੁਸੀਂ ਆਉਣੇ ਰਹੋ ਜੀ। ਜਿਮੀ ਵੀਰ ਜੀ, ਤੁਹਾਨੂੰ ਤੇ ਜਸਟ ਪੰਜਾਬੀ ਦੇਖ ਸੁਣ ਰਹੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਰਾ ਸਾਹਿਬ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਬੜੀ ਮੰਦਭਾਗੀ ਘਟਨਾ ਜਿਹੜੀ ਆ ਇਹ ਗੁਜ਼ਰ ਗਈ, ਕਿ ਸਾਡੇ ਵੱਡੇ ਭਰਾ ਰਿਆੜ ਸਾਹਿਬ, ਜੋ ਇੱਕ ਬਹੁਤ ਵਧੀਆ ਐਂਕਰ ਸਨ, ਉਹ ਦੁਨੀਆ 'ਤੇ ਨਹੀਂ ਰਹੇ। ਤੁਸੀਂ ਉਹਨਾਂ ਬਾਰੇ ਜ਼ਰੂਰ ਦੱਸੋ ਕਿ ਤੁਸੀਂ ਉਹਨਾਂ ਦੇ ਬਹੁਤ ਕਲੋਜ਼ ਸੀ, ਐਸੇ ਛੋਟੇ ਭਰਾ, ਤੁਸੀਂ ਉਹਦਾ, ਮੈਨੂੰ ਪਤਾ ਬਹੁਤ ਨੇੜੇ ਸੀ, ਉਹਨਾਂ ਬਾਰੇ ਜ਼ਰੂਰ ਚਾਨਣਾ ਪਾਓ।
ਰਿਆੜ ਵੀਰ ਜੀ ਦੇ ਜਾਣ ਦਾ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਅਫਸੋਸ ਆ ਕਿ ਉਹ ਅਚਨਚੇਤ ਤੋਂ ਚਲੇ ਗਏ। ਉਹਨਾਂ ਦੇ ਜਾਣ ਦੇ ਨਾਲ ਪਰਿਵਾਰ ਵਾਸਤੇ ਤੇ ਇੱਕ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਆ, ਨਾਲ ਨਾਲ ਇਹ ਸਮਾਜ ਦੇ ਲਈ ਵੀ ਨਾ ਪੂਰਾ ਹੋਣ ਵਾਲਾ ਘਾਟਾ ਆ। ਜਦੋਂ ਕਿਸੇ ਵੀ ਪਰਿਵਾਰ ਦਾ ਕੋਈ ਮੈਂਬਰ ਚਲੇ ਜਾਂਦਾ ਨਾ, ਉਸ ਪਰਿਵਾਰ ਨੂੰ ਜ਼ਿਆਦਾ ਜਿਹੜਾ ਉਸ ਪਰਿਵਾਰ ਨੂੰ ਘਾਟਾ ਪੈਂਦਾ। ਪਰ ਜਿਹੜੇ ਇਹੋ ਜਿਹਾ ਲੋਕ ਨੇ ਜਿਸ ਤਰ੍ਹਾਂ ਸਾਡੇ ਪਹਿਲਾਂ ਪ੍ਰੋਫੈਸਰ ਨਿਰੰਜਨ ਸਿੰਘ ਜੀ ਢੇਸੀ ਚਲੇ ਗਏ, ਪੰਜਾਬੀ ਸਾਹਿਤ ਦੇ ਨਾਲ ਜੁੜੇ ਹੋਏ, ਪੰਜਾਬੀ ਲਿਪੀ ਦੇ ਨਾਲ ਜੁੜੇ ਹੋਏ, ਲੋਕਾਂ ਨੂੰ ਜੋੜਦੇ ਸੀ, ਇਸੇ ਤਰ੍ਹਾਂ ਹੁਣ ਸਾਡੇ ਰਿਆੜ ਵੀਰ ਜੀ ਜਿਹੜੇ ਸੱਚੀਆਂ ਸੁੱਚੀਆਂ ਖਬਰਾਂ ਲੋਕਾਂ ਤੱਕ ਪਹੁੰਚਾਉਣੀਆਂ, ਸੱਚਾਈ ਦੀ ਗੱਲ ਕਰਨੀ, ਇੱਕ ਬਹੁਤ ਹੀ ਵਧੀਆ ਇਨਸਾਨ ਦਾ ਚਲੇ ਜਾਣਾ, ਜਿਹੜਾ ਸਮਾਜ ਦੇ ਵਾਸਤੇ ਵੀ ਇੱਕ ਬਹੁਤ ਜਿਹੜਾ ਜ਼ਿਆਦਾ ਘਾਟਾ ਪਿਆ ਉਹਨਾਂ ਦੇ ਜਾਣ ਦੇ ਨਾਲ। ਜੀ ਤੇ ਮੈਂ ਤੇ ਬਾਕੀ ਦੂਸਰੀ ਹਾਂਜੀ ਜੀ ਜੀ ਦੱਸੋ ਦੱਸੋ ਮੈਂ ਦੂਸਰੀ ਗੱਲ ਇਹ ਕਹਿਣੀ ਚਾਹੁੰਦਾ ਵੀ ਰਿਆੜ ਸਾਹਿਬ ਜਿਹੜੇ ਮੇਰੇ ਨਾਲ ਇੱਕ ਭਰਾਵਾਂ ਦੀ ਤਰ੍ਹਾਂ ਅਸੀਂ ਵਿਛੜੇ ਹਾਂ। ਸਾਡਾ ਜਿਹੜਾ ਸਫ਼ਰ ਆ 1992 ਨੂੰ ਜੰਡਿਆਲਾ ਮੰਜਕੀ ਦੀ ਇੱਕ ਛੋਟੀ ਜਿਹੀ ਕੰਟੀਨ ਤੋਂ ਸ਼ੁਰੂ ਹੋਇਆ ਸੀ, ਜਿੱਥੇ ਅਸੀਂ ਬੈਠੇ ਪਹਿਲੀ ਵਾਰ। ਉਹ ਸਫ਼ਰ ਚੱਲਦਾ ਹੋਇਆ ਅਮਰੀਕਾ ਦੀ ਧਰਤੀ ਦੇ ਉੱਤੇ 27 ਮਾਰਚ 2021 ਨੂੰ ਖਤਮ ਹੋ ਗਿਆ। ਯਾਦਾਂ ਦਾ ਸਫ਼ਰ ਜਿਹੜਾ ਉਹ ਚੱਲਦਾ ਰਹੂਗਾ। ਉਹਨਾਂ ਦਾ ਜਿਹੜਾ ਘਾਟਾ ਆ ਪਰਿਵਾਰ ਨੂੰ ਤੇ ਹੈ ਹੀ ਹੈ, ਸਮਾਜ ਨੂੰ ਵੀ, ਪਰ ਮੈਨੂੰ ਵੀ ਉਹਨਾਂ ਦਾ ਦੀ ਜਿਹੜੀ ਘਾਟ ਆ ਉਹ ਮਹਿਸੂਸ ਹੁੰਦੀ ਰਹੂਗੀ। ਜੀ ਮੈਂ ਜ਼ਰੂਰ ਪੁੱਛਾਂਗਾ ਕਿ ਉਹਨਾਂ ਦਾ ਜਿਹੜਾ ਅੰਤਮ ਸੰਸਕਾਰ ਉਹ ਕਿੱਥੇ ਰੱਖਿਆ ਗਿਆ, ਕਿੱਧਰ ਰੱਖਿਆ ਗਿਆ, ਜ਼ਰੂਰ ਉਹਦੇ ਬਾਰੇ ਦੱਸੋ ਜੀ। ਉਹਨਾਂ ਦਾ ਜਿਹੜਾ ਅੰਤਮ ਸੰਸਕਾਰ ਆ ਜੀ 3 ਅਪ੍ਰੈਲ ਦਿਨ ਸ਼ਨਿਚਰਵਾਰ ਨੂੰ ਨਿਊ ਜਰਸੀ ਦੇ ਵਿੱਚ ਫਿਊਨਰਲ ਹੋਮ ਹੈਗਾ, ਜਿਹਦਾ ਐਡਰੈਸ ਹੈਗਾ 625 ਪੋਰਟ PORT ਰੈਡਿੰਗ ਐਵੀਨਿਊ ਨਿਊ ਜਰਸੀ ਦੇ ਵਿੱਚ। ਠੀਕ ਹੈ ਜੀ। 10 ਵਜੇ ਤੋਂ 12 ਵਜੇ ਤੱਕ ਉਹਨਾਂ ਦੇ ਜਿਹੜੇ ਅੰਤਮ ਦਰਸ਼ਨ ਕੀਤੇ ਜਾਣਗੇ। ਉਸ ਤੋਂ ਉਪਰੰਤ ਜਿਹੜੀ ਉਹਨਾਂ ਦੀ ਅੰਤਮ ਅਰਦਾਸ ਹੋਏਗੀ ਉਹ ਗੁਰਦੁਆਰਾ ਸਿੰਘ ਸਭਾ ਕਾਟਰੇਜ ਦੇ ਵਿੱਚ ਫਿਊਨਰਲ ਤੋਂ ਉਪਰੰਤ ਉੱਥੇ ਜਾ ਕੇ ਹੋਵੇਗੀ। ਜੀ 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 ਇਹ ਦੂਸਰਾ ਮੈਂ ਪੁੱਛਣਾ ਚਾਹਾਂਗਾ, ਜੇ ਤੁਸੀਂ ਉਹਨਾਂ ਦੇ ਬਹੁਤ ਨਜ਼ਦੀਕ ਸੀ ਕਿ ਰਿਆੜ ਸਾਹਿਬ ਦੀ ਫੈਮਿਲੀ ਦੇ ਵਿੱਚ ਕੌਣ ਕੌਣ ਸੀ? ਉਹਨਾਂ ਦੇ ਵਿੱਚ ਉਹਨਾਂ ਦੇ ਮਾਤਾ ਪਿਤਾ ਨੇ, ਉਹਨਾਂ ਦੀ ਮਿਸਜ ਆ, ਉਹਨਾਂ ਦਾ ਬੇਟਾ ਆ ਅਰਜਨ ਰਿਆੜ, ਉਹਨਾਂ ਦੀ ਬੇਟੀ ਆ ਜੀ। ਹਾਂਜੀ, ਬੜਾ ਹੱਸਦਾ ਵੱਸਦਾ ਬੜਾ ਖੁਸ਼ਨੰਦ ਪਰਿਵਾਰ ਸੀਗਾ ਜੀ। ਉਹਨਾਂ ਦੀ ਡੈਥ ਤੋਂ 1 ਦਿਨ ਪਹਿਲਾਂ ਮੇਰੀ ਗੱਲਬਾਤ ਹੋਈ ਉਹਨਾਂ ਦੇ ਨਾਲ, 1 ਵਾਰੀ ਨਹੀਂ ਦਿਹਾੜੀ ਦੇ ਵਿੱਚ 2 ਵਾਰੀ ਸਾਡੀ ਗੱਲਬਾਤ ਹੋਈ ਆ, ਬੜੀਆਂ ਵਧੀਆ ਅੱਛੀਆਂ ਗੱਲਾਂ ਬਾਤਾਂ ਕੀਤੀਆਂ ਜੀ। ਸਮਰਾ ਸਾਹਿਬ ਕੋਈ ਮਤਲਬ ਰੱਖਿਓ, ਇੱਕ ਮੈਂ ਕਾਲਰ ਲੈ ਲਵਾਂ ਜੀ। ਹਾਂਜੀ ਹੈਲੋ ਜੀ, ਤੁਸੀਂ ਆਉਣ ਰਹੇ ਹੋ ਜੀ? ਜੀ ਹੈਲੋ, ਤੁਸੀਂ ਆਉਣ ਰਹੇ ਹੋ ਜੀ? ਹੈਲੋ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਰਿਆੜ ਦਾ ਸਿਰ ਯਾਰ ਬਹੁਤ ਦੁੱਖ ਹੋਇਆ ਸਾਡੇ ਗੁਰਦੁਆਰੇ ਹੋਣ ਕਾਰਨ ਘਾਟਾ ਪੂਰਾ ਨੀ ਹੋਣਾ। ਜੀ ਜੀ ਹਾਂਜੀ ਹਾਂਜੀ, ਸਾਨੂੰ ਉਹਦਾ ਘਾਟਾ ਪੂਰਾ ਨੀ ਹੋਣਾ, ਬਹੁਤ ਦੁੱਖ ਵਾਲੀ ਦੁੱਖ ਭਰੀ ਗੱਲ ਵਾ। ਹਾਂਜੀ ਬਹੁਤ ਦੁੱਖ ਭਰੀ ਗੱਲ ਆ ਜੀ, ਬਹੁਤ ਦੁੱਖ ਭਰੀ ਗੱਲ। ਅਸੀਂ ਪਰਸੋਂ ਜੋ ਸੁਣਿਆ, ਪਰਸੋਂ ਸਾਨੂੰ ਯਕੀਨ ਨਹੀਂ ਆਉਂਦਾ, ਅਸੀਂ ਫਿਰ ਹਰ ਰੋਜ਼ ਹੀ ਸੁਣਦੇ ਗੱਲ ਕਿੱਦਾਂ ਹੋ ਗਈ ਆ। ਹਾਂਜੀ ਹਾਂਜੀ, ਕਿਉਂਕਿ ਇਹ ਹਾਲੇ ਥੋੜੀ ਸੀ ਤੇ ਕੋਈ ਅਨਐਕਸਪੈਕਟਡ ਗੱਲ ਸੀ ਇਹ, ਕਿਉਂਕਿ ਸਾਡੇ ਗੁਰਦੁਆਰੇ ਆਉਣ ਹਰ ਸਾਲ ਅਸੀਂ ਪਰਮਾਤਮਾ ਦੇ ਜਨਮ ਦਿਨ ਮਨਾਉਂਦੇ ਸੀਗੇ ਜੀ। ਪੈਸੇ ਸਾਡੇ ਹੁੰਦੇ ਸੀ ਆਉਣੇ ਹੁੰਦੇ ਸੀਗੇ ਜੀ ਜੀ ਤੇ ਹਰ ਸਾਲ ਇਸੇ ਦਾ ਤੁਸੀਂ ਬੜਾ ਮਨ ਭਾਗੀ ਖਬਰ ਸੁਣਾਈ ਤੁਸੀਂ ਜੀ, ਪਰਿਵਾਰ ਨੂੰ ਵੀ ਘਾਟਾ ਪੂਰਾ ਨੀ ਹੋਣਾ ਜੀ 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 ਤੇ ਬਾਕੀ ਪਰਿਵਾਰ ਬਾਕੀ ਜਿਹੜੇ ਜਨਤਾ ਜਿਹੜੀ ਆਮ ਜਨਤਾ ਉਹਨਾਂ ਨੂੰ ਜਿਹੜਾ ਘਾਟਾ ਪਿਓ ਸਭ ਤੋਂ ਜ਼ਿਆਦਾ ਆ। ਜਿੱਦਾਂ ਕਹਿੰਦੇ ਮਾਪੇ ਤਾਂ ਘੱਟ ਹੋਣ, ਬਹੁਤ ਰੂਹ ਦਰਾਂ ਦੀ ਜਾਨੀ ਹਨਾ ਜੀ ਜੀ ਪਰ ਹੋ ਗਏ ਉਹਨਾਂ ਨੂੰ ਉਹ ਗੱਲ ਕਰਨਾ ਕਰ ਗਿਆ ਜੀ ਜੀ ਧੰਨਵਾਦ ਜੀ ਦਾ ਜੀ, ਇਸ ਕਰਕੇ ਬਹੁਤ ਦੁੱਖ ਹੋਇਆ ਜੀ ਜੀ ਧੰਨਵਾਦ, ਬਹੁਤ ਧੰਨਵਾਦ ਤੁਹਾਡਾ ਜੀ। ਓਕੇ ਥੈਂਕ ਜੀ। ਆਪਾਂ ਫਿਰ ਵਾਪਸ ਜਾਂਦੇ ਹਾਂ ਸੁਖਦੇਵ ਸਿੰਘ ਸਮਰਾ ਤੇ। ਹਾਂਜੀ ਸਮਰਾ ਜੀ, ਤੁਸੀਂ ਆਉਣੇ ਹੋ ਜੀ? ਹਾਂਜੀ ਵੀਰ ਜੀ। ਹਾਂਜੀ ਮੈਂ ਉਸੇ ਵਾਪਸ ਆ ਰਿਹਾ ਸੀ ਕਿ ਰਿਆੜ ਸਾਹਿਬ ਦੀ ਫੈਮਿਲੀ ਦੀ ਗੱਲ ਕਰ ਰਿਹਾ ਸੀ ਕਿ
ਉਹਨਾਂ ਦੇ ਪਰਿਵਾਰ ਵੀ ਇੱਥੇ ਹੀ ਨੇ ਤੇ ਤੁਸੀਂ ਕਿ ਦੱਸਿਆ ਕਿ 1992 ਤੋਂ ਲੈ ਕੇ ਜਾਣਦੇ ਸੀ ਉਹਨਾਂ ਨੂੰ ਬੜਾ ਵੱਡਾ ਇੱਕ ਬਿਲਕੁਲ ਲੰਬਾ ਸਫ਼ਰ ਹੈ ਜਿਹੜਾ ਉਹਨਾਂ ਦੇ ਨਾਲ ਤੁਸੀਂ ਬਿਤਾਇਆ ਬਾਕੀ ਤੁਸੀਂ ਉਹਨਾਂ ਬਾਰੇ ਇੱਕ ਬ੍ਰੇਕ ਹੋ ਜਾਣੀ ਉਸ ਤੋਂ ਪਹਿਲਾਂ ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਮੈਂ ਤਾਂ ਉਹਨਾਂ ਬਾਰੇ ਇਹੀ ਕਹਿਣਾ ਚਾਹੁੰਦਾ ਜੀ, ਇੱਕ ਬਹੁਤ ਹੀ ਚੰਗੇ ਨੇਕ ਦਿਲ, ਸੂਝਵਾਨ, ਇੰਟੈਲੀਜੈਂਟ ਬੰਦੇ ਸੀਗੇ ਉਹ। ਕਿਸੇ ਨਾਲ ਕੋਈ ਮਾੜੀ ਸੋਚ ਨਹੀਂ ਸੀ ਰੱਖਦੇ, ਹਰ ਇੱਕ ਨੂੰ ਗੱਲ ਵੱਖਰੀ ਪਾ ਕੇ ਮਿਲਦੇ ਸੀ। ਜਿਵੇਂ ਕਿ ਢੇਸੀ ਸਾਹਿਬ ਵੀ ਸੀਗੇ, ਉਹ ਇਸੇ ਤਰ੍ਹਾਂ ਲੱਗਦਾ ਹੁੰਦਾ ਸੀ ਮੈਨੂੰ ਕਿ ਜਿਵੇਂ ਇੱਕ ਦੂਜੇ ਦੀ ਕਾਪੀ ਹੁੰਦੇ ਨੇ। ਢੇਸੀ ਸਾਹਿਬ ਕੋਲੋਂ ਪੜ੍ਹੇ ਹੋਏ ਸੀ, ਉਹ ਵੀ ਚਲੇ ਗਏ, ਤਿੰਨਾਂ ਕਵਿਤਾ ਦੇ ਵਸਵੇ ਦੇ ਨਾਲ ਇਹ ਦੋਨੋਂ ਚਲੇ ਗਏ, ਔਰ ਦੋਨੇ ਹੀ ਬਹੁਤ ਹੀ ਨਿੱਕੇ ਸੁਭਾਅ ਦੇ, ਦੋਨੇ ਬੜੇ ਮਿਲਣਸਾਰ ਤੇ ਵਧੀਆ ਪਰਿਵਾਰਕ ਸਾਂਝ ਰੱਖਣ ਵਾਲੇ ਸਾਰਿਆਂ ਦੇ ਨਾਲ। ਤੇ ਬਾਕੀ ਮੇਰੇ ਨਾਲ ਤਾਂ ਬੜਾ ਦਿਲੀ ਪਿਆਰ ਸੀ ਸਾਡਾ, ਪਰ ਇਹ ਜਿਹੜੀ ਉਹਨਾਂ ਦੀ ਘਾਟ ਆ ਇਹ ਸਾਰੀ ਜ਼ਿੰਦਗੀ ਰੜਕਦੀ ਰਹੂਗੀ, ਕਿਉਂਕਿ ਇੱਕ ਜੰਗ ਬੰਦਾ ਇਹਦਾ ਚਲੇ ਜਾਣਾ ਪਰਿਵਾਰ ਦੇ ਲਈ ਬੜਾ ਔਖਾ ਆ। ਉਹਨਾਂ ਦੇ ਪਰਿਵਾਰ ਨੂੰ ਪਰਮਾਤਮਾ ਭਾਣਾ ਮੰਨਣ ਦਾ ਜਿਹੜਾ ਵੱਲ ਬਖਸ਼ੇ, ਔਰ ਆਪਾਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖੀ, ਤੇ ਅਸੀਂ ਤਾਂ ਇਹੋ ਅਰਦਾਸ ਬੇਨਤੀ ਕਰ ਸਕਦੇ ਹਾਂ ਤੇ ਹੋਰ ਤੇ ਅਸੀਂ ਕੁਛ ਕਰ ਨਹੀਂ ਸਕਦੇ। ਜੀ ਜੀ ਸਮਰਾ ਸਾਹਿਬ ਤੁਹਾਡਾ ਬਹੁਤ ਧੰਨਵਾਦ, ਜਿਹੜਾ ਤੁਸੀਂ ਇੱਕ ਐਸੀ ਸ਼ਖਸੀਅਤ ਬਾਰੇ ਉਹਨੂੰ ਮਿਲੇ ਵੀ ਮੈਂ ਅਚਾਨਕ ਸੋਚਦਾ ਕਿ ਤੁਸੀਂ ਖੁਸ਼ ਨਸੀਬ ਹੋ ਕਿ ਤੁਸੀਂ ਉਸ ਬੰਦੇ ਨਾਲ ਇੰਨਾ ਸਮਾਂ ਗੁਜ਼ਾਰਿਆ, ਔਰ ਫਿਰ ਜਸਪੀ ਜੀ ਵੱਲੋਂ ਤੁਹਾਡਾ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਸਮਾਂ ਕੱਢਿਆ ਤੇ ਇਹ ਜਿਹੜੀ ਇਨਫੋਰਮੇਸ਼ਨ ਸੀ ਉਹ ਸਾਡੇ ਤੱਕ ਪਹੁੰਚਾਈ। ਤੇ ਮੈਂ ਚਾਹੂੰਗਾ ਕਿ ਜਾਂਦੇ ਹੋਏ ਇੱਕ ਜ਼ਰੂਰ ਵਾਪਸ ਦੁਬਾਰੇ ਉਹਨਾਂ ਦੇ ਫਿਊਨਰ ਬਾਰੇ ਜ਼ਰੂਰ ਐਡਰੈਸ ਜ਼ਰੂਰ ਬੋਲ ਦਿਓ। ਉਹਨਾਂ ਦਾ ਜਿਹੜਾ ਫਿਊਨਰਲ ਹੈਗਾ ਜੀ ਉਹ 625 ਪੋਰਟ ਰੈਡਿੰਗ ਐਵੀਨਿਊ ਨਿਊ ਜਰਸੀ ਵਿਖੇ ਕੀਤਾ ਜਾਊਗਾ, 10 ਵਜੇ ਤੋਂ 12 ਵਜੇ ਤੱਕ ਜਿਹੜੇ ਉਹਨਾਂ ਦੇ ਅੰਤਿਮ ਦਰਸ਼ਨ ਕੀਤੇ ਜਾਣਗੇ। ਉਸ ਤੋਂ ਉਪਰੰਤ ਜਿਹੜੀ ਉਹਨਾਂ ਦੀ ਅੰਤਿਮ ਅਰਦਾਸ ਆ ਉਹ 941 ਪੋਰਟ ਰੈਡਿੰਗ ਨਿਊ ਜਰਸੀ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਕਾਰਟਰੇਟ ਨਿਊ ਜਰਸੀ ਦੇ ਵਿੱਚ ਉਹ 2:30 ਤੇ ਜਿਹੜੀ ਹੈ ਉਹ ਹੋਵੇਗੀ। ਠੀਕ ਹੈ ਜੀ, ਠੀਕ ਹੈ, ਧੰਨਵਾਦ ਤੁਹਾਡਾ ਜੀ ਸਮਰਾ ਸਾਹਿਬ ਜਿਹੜਾ ਤੁਸੀਂ ਟਾਈਮ ਕੱਢਿਆ, ਤੇ ਇਸੇ ਤਰ੍ਹਾਂ ਹੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਸ ਕਰਦੇ ਹਾਂ ਕਿ ਤੁਸੀਂ, ਜ਼ਰੂਰੀ ਨਹੀਂ ਕਿ ਜਿਹੜੀਆਂ ਮੰਦਭਾਗੀਆਂ ਖਬਰਾਂ, ਚੰਗੀਆਂ ਖਬਰਾਂ ਵੀ ਲੈ ਕੇ ਜ਼ਰੂਰ ਸਾਡੇ ਤੱਕ ਪਹੁੰਚਾਓ। ਤੁਹਾਡਾ ਬਹੁਤ ਧੰਨਵਾਦ ਜੀ, ਜ਼ਰੂਰ ਥੈਂਕ ਯੂ ਜੀ, ਤੁਹਾਡਾ ਵੀ ਔਰ ਤੁਹਾਡੇ ਚੈਨਲ ਦਾ ਬਹੁਤ ਬਹੁਤ ਜਸ ਪੰਜਾਬੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਇਹ ਸਨ ਸਮਰਾ ਸਾਹਿਬ ਜਿਨ੍ਹਾਂ ਨੇ ਆਪਾਂ ਨੂੰ ਇਹ ਇਨਫੋਰਮੇਸ਼ਨ ਦਿੱਤੀ ਕਿ ਫਿਊਨਰ ਬਾਰੇ ਕਿ ਕਿੱਥੇ ਹੋਣਾ ਹੈ, ਕਦੋਂ ਹੋਣਾ ਹੈ। ਇਸ ਇਨਫੋਰਮੇਸ਼ਨ ਦੇ ਨਾਲ ਨਾਲ ਆਪਾਂ ਫਿਰ ਕਮਿਊਨਿਟੀ ਦੀ ਗੱਲ ਕਰਦੇ ਹਾਂ। ਕਮਿਊਨਿਟੀ ਦੇ ਫੰਕਸ਼ਨ ਜਿਹੜੇ ਨੇ ਜਾਂ ਪ੍ਰੋਗਰਾਮ ਨੇ ਜਾਂ ਕੋਈ ਉਹ ਮੰਦਭਾਗਾ ਹੋਵੇ ਜਾਂ ਖੁਸ਼ੀ ਵਾਲਾ ਹੋਵੇ, ਉਹ ਜ਼ਰੂਰ ਤੁਸੀਂ ਲੈ ਕੇ ਸਾਡੇ ਤੱਕ ਪਹੁੰਚਾਓ ਤਾਂ ਕਿ ਆਪਾਂ ਇਨਫੋਰਮੇਸ਼ਨ ਜੋ ਸਾਨੂੰ ਆਉਂਦੀ ਹੈ ਆਪਾਂ ਉਹ ਫੋਰਵਰਡ ਕਰਕੇ ਘਰ ਘਰ ਤੱਕ, ਹਰ ਦਰਵਾਜ਼ੇ ਤੱਕ ਇਨਫੋਰਮੇਸ਼ਨ ਪਹੁੰਚ ਜਾਵੇ, ਤਾਂ ਕਿ ਉਹ ਚੀਜ਼ ਜਿਹੜੀ ਆ ਉਹ ਕੋਈ ਜਿਹੜੀ ਮੰਦਭਾਗੀ ਖਬਰ ਆ ਉਹ ਆਪਾਂ ਉਹਨੂੰ ਰੋਕ ਲਾ ਸਕੀਏ ਹੋਣ ਤੋਂ, ਅਤੇ ਜਿਹੜੀ ਖੁਸ਼ ਵਾਲੀ ਖਬਰ ਆ ਉਹ ਤੁਹਾਡੇ ਦਰਵਾਜ਼ੇ ਤੱਕ ਲਿਆ ਸਕੀਏ। ਪਰ ਇਹ ਨਾਲ ਹੀ ਇਸ ਸਿਲਸਿਲੇ ਦੇ ਇੱਕ ਬ੍ਰੇਕ ਦਾ ਵੇਲਾ ਹੋ ਗਿਆ, ਜਦੋਂ ਆਪਾਂ ਗੱਲ ਕਰਦੇ ਹਾਂ ਗੱਲਾਂ ਗੱਲਾਂ ਦੇ ਵਿੱਚ ਟਾਈਮ ਦਾ ਪਤਾ ਨਹੀਂ ਰਹਿੰਦਾ ਕਿ ਕਿੰਨੀ ਜਲਦੀ ਟਾਈਮ ਹੋ ਜਾਣਾ, ਵੇਲਾ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਮਿਲਦੇ ਹਾਂ ਜਲਦੀ। ਜੀ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹਾਂ ਕਮਿਊਨਿਟੀ ਦੀਆਂ ਖਬਰਾਂ ਲੈ ਕੇ, ਜਾਂ ਕਮਿਊਨਿਟੀ ਬਾਰੇ ਆਪਾਂ ਕੌਣ ਕੀ ਸੋਚ ਰੱਖਦਾ, ਕਮਿਊਨਿਟੀ ਸਾਡੇ ਬਾਰੇ ਕੀ ਸੋਚ ਰੱਖਦੀ ਆ, ਅਤੇ ਅਸੀਂ ਕਮਿਊਨਿਟੀ ਬਾਰੇ ਕੀ ਸੋਚ ਰੱਖਦੇ ਹਾਂ। ਇਹ ਬਹੁਤ ਜ਼ਰੂਰੀ ਹੈ ਕਿ ਜਿੱਥੇ ਤੁਸੀਂ ਰਹਿੰਦੇ ਹੋ ਤੁਹਾਡੇ ਆਲੇ ਦੁਆਲੇ ਰਹਿਣਾ ਸਹਿਣਾ ਤੁਹਾਡਾ ਕਿਸ ਤਰ੍ਹਾਂ ਦਾ ਹੈ, ਉਹ ਬਹੁਤ ਵੱਡਾ ਇੱਕ ਹਿੱਸਾ ਹੈ ਜੋ ਤੁਹਾਡੇ ਬੱਚਿਆਂ 'ਤੇ ਤੁਹਾਡੇ ਆਉਣ ਵਾਲੇ ਸਮੇਂ 'ਤੇ ਉਹ ਜ਼ਰੂਰ ਨਿਰਭਰ ਕਰੇਗਾ। ਕਿਉਂਕਿ ਜੇ ਤੁਸੀਂ ਗਲਤ ਵਿਚਾਰ ਰੱਖਦੇ ਹੋ ਤਾਂ ਗਲਤ ਹੀ ਤੁਹਾਨੂੰ ਬੰਦੇ ਮਿਲਣਗੇ, ਜੇ ਸਹੀ ਵਿਚਾਰ ਰੱਖੋਗੇ ਤਾਂ ਸਹੀ ਬੰਦੇ ਮਿਲਣਗੇ। ਇਹ ਜਿਹੜੀ ਸਹੀ ਵਿਚਾਰ ਆ ਇਹ ਤੁਹਾਡੀ ਪੂਰੇ ਖਾਨਦਾਨ 'ਤੇ ਪੂਰੀ ਫੈਮਿਲੀ 'ਤੇ ਅਸਰ ਕਰਦੀ ਹੈ। ਆਪਾਂ ਜੇ ਅੱਜ ਕਿਸੇ ਗਲਤ ਤਰੀਕੇ ਦੇ ਨਾਲ ਪੈਸਾ ਕਮਾ ਰਹੇ ਹਾਂ ਜਾਂ ਗਲਤ ਤਰੀਕੇ ਦੇ ਨਾਲ ਕਮਾ ਲਿਆ, ਉਹ ਤੁਹਾਡੇ ਕੋਲ ਨਹੀਂ ਰਹਿਣਾ।
ਬਾਰਮ ਲਾਈਨ ਇੱਥੇ ਆ ਕੇ ਮੁੱਕ ਜਾਂਦੀ ਕਿ ਜੋ ਤੁਸੀਂ ਗਲਤ ਕੀਤਾ ਉਹ ਤੁਹਾਡਾ ਐਂਡ ਤੇ ਇੱਥੇ ਹੀ ਪਤਾ ਲੱਗਣਾ, ਇੱਥੇ ਹੀ ਰਹਿ ਗਿਆ। ਇਸੇ ਨਾਲ ਸਾਡੇ ਨਾਲ ਕੋਲਰ ਜੁੜੇ ਨੇ ਰਾਜਕੁਮਾਰ ਜੀ, ਉਹ ਉਹਨਾਂ ਦਾ ਨਿੱਘਾ ਸਵਾਗਤ ਕਰਾਂਗੇ। ਹਾਂਜੀ ਰਾਜਕੁਮਾਰ ਜੀ, ਤੁਹਾਡਾ ਨਿੱਘਾ ਸਵਾਗਤ ਹੈ ਜਸ ਟੀਵੀ ਤੇ ਜੀ। ਜੀ ਮੈਂ ਜਸ ਪੰਜਾਬੀ ਨਾਲ ਜੀ, ਤੁਹਾਨੂੰ ਪਤਾ ਹੀ ਹੈ ਜੀ ਜੀ ਮੈਨੂੰ 13-14 ਸਾਲ ਵਰਤਣਾ ਜੀ ਤੇ ਕੋਈ ਦਿਨ ਖਾਲੀ ਨਹੀਂ ਜਾਂਦਾ ਜੀ। ਜਿਸ ਦਿਨ ਜੈਦ ਸਾਹਿਬ ਨੇ ਗੱਲ ਨਾ ਹੁੰਦੀ ਹੋਵੇ ਜੀ, ਜੈਦ ਸਾਹਿਬ ਮੇਰੇ ਭਰਾ ਸੀ ਜਿੱਥੇ ਜੀ, ਤੇ ਅੱਜ ਮਾੜਾ ਮੋਟਾ ਕੁਝ ਹੋ ਜਾਂਦਾ ਤੇ ਉੱਧਰ ਹੀ ਦੁਆ ਦੱਬ ਕੇ ਦਰਸ਼ਨ ਕਰਨੀ ਆ ਜੀ, ਠੀਕ ਹੋ ਜਾਵੇ। ਇੱਕ ਬੱਚਾ ਤੇ ਇੱਕ ਬੱਚੀ ਦਾ ਮੈਨੂੰ ਪਤਾ ਹੈ ਜੀ, ਅਮੀਰ ਦਾ ਨਹੀਂ ਤੇ ਮਾਤਾ ਪਿਤਾ ਨੇ ਬਤਾਇਆ, ਪਤਾ ਇਹਨਾਂ ਦਾ ਜੀ, ਤੇ ਮੈਨੂੰ ਸਾਰਾ ਪਤਾ ਜੀ ਇਹਨਾਂ ਦੀ ਕਿਵੇਂ ਜ਼ਿੰਦਗੀ ਗਈ ਜੀ ਜੀ ਤੇ ਕਦੋਂ ਇੱਥੇ ਜੁਆਇਨ ਕੀਤਾ। ਮੈਨੂੰ ਮੈਂ ਉਸ ਦਿਨ ਪਹਿਲੇ ਉੱਥੇ ਮਿਲਿਆ ਹੋਇਆ ਜਸ ਪੰਜਾਬੀ ਨਾਲ ਜੀ ਜੀ ਰਿਆੜ ਸਾਹਿਬ ਜੀ, ਇਤਿਹਾਸ ਦੀ ਗੱਲ ਹੋਵੇ, ਹਾਂ ਜੀ, ਗਿਆਨ ਦੀ ਗੱਲ ਹੋਵੇ, ਸਿੱਖੀ ਦੀ ਗੱਲ ਹੋਵੇ, ਹਾਂ ਜੀ, ਸਿੱਖੀ ਦੀ ਗੱਲ ਹੋਵੇ, ਬਾਦਲ ਸਾਹਿਬ ਦੇ ਇਸਤਰੀ ਦੀ ਗੱਲ ਹੋਵੇ, ਹਾਂ ਜੀ, ਕੋਈ ਗੱਲ ਸੀ ਉਹ ਪੂਰੇ ਸੀ ਬਿਲਕੁਲ ਜੀ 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 ਕੁਮਾਰ ਤੇ ਜੀ ਤੁਹਾਡਾ ਬਾਕੀ ਜੀ ਜੀ ਦੱਸੋ ਜੀ ਦੱਸੋ। ਨਹੀਂ ਮੈਂ ਤੇ ਮੈਂ ਠੀਕ ਹੈ ਜੀ, ਦੁੱਖ ਤਾਂ ਉਹਦਾ ਜਦੋਂ ਕੋਈ ਨੇੜੇ ਦਾ ਤੁਹਾਡਾ ਮੈਂਬਰ ਵਿਛੋੜਾ ਦੇ ਜਾਂਦਾ, ਆਪਾਂ ਨੂੰ ਪਤਾ ਹੁੰਦਾ ਕਿ ਹੁਣ ਕਦੀ ਵੀ ਇਹਨੇ ਵਾਪਸ ਨਹੀਂ ਮਿਲਣਾ, ਉਹ ਬਹੁਤ ਹੀ ਵੱਡਾ ਦੁੱਖ ਹੁੰਦਾ ਮਨ ਨੂੰ। ਜਿੰਨਾ ਤੁਸੀਂ ਕਿਸੇ ਦੇ ਨੇੜੇ ਹੋ ਨਾ, ਜ਼ਰੂਰ ਬੰਦੇ ਨੂੰ ਦੁੱਖ ਓਨਾ ਹੀ ਜ਼ਿਆਦਾ ਹੁੰਦਾ। ਅਤੇ ਲੇਕਿਨ ਏਸੀ ਸਾਹਿਬ ਤੇ ਗਿਆਨ ਸਾਹਿਬ ਦਾ ਇੰਨਾ ਦੁੱਖ ਹੈ ਜੀ ਲੱਗ ਹੋ ਗਿਆ ਹੋਵੇ ਜੀ ਜੀ ਇਹ ਇੱਕ ਤੁਹਾਡਾ ਭਾਵਨਾ ਹੈ ਜੋ ਕਿਸੇ ਇਨਸਾਨ ਨਾਲ ਜੁੜੀ ਹੁੰਦੀ ਹੈ, ਉਹ ਜਿਹੜੀ ਭਾਵਨਾ ਉਹ ਉਦੋਂ ਟੁੱਟ ਜਾਂਦੀ। ਲੇਕਿਨ ਇਹ ਕਿ ਕੌੜਾ ਸੱਚ ਹੈ ਕਿ ਹਰ ਇੱਕ ਬੰਦੇ ਦਾ ਦੁਨੀਆ ਤੋਂ ਜਾਣਾ ਲਿਖਿਆ ਹੋਇਆ ਹੈ। ਲੇਕਿਨ ਯੰਗ ਸੀ ਜੀ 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 ਹਾਂ ਜੀ ਜੀ ਹਾਲੇ ਏਜ ਥੋੜ੍ਹੀ ਸੀ ਜੀ, ਲੇਕਿਨ ਜੋ ਪਰਮਾਤਮਾ ਦਾ ਲਿਖਿਆ ਨਿਯਮ ਹੈ, ਜਦੋਂ ਜਿੰਨੀ ਲਿਖੀ ਹੋਈ ਹੈ ਉਨੀ ਮਿਲਣੀ ਆ, ਵੱਧ ਘੱਟ ਨਹੀਂ ਹੋ ਸਕਦੀ। ਇਹ ਇੱਕ ਐਸੀ ਚੀਜ਼ ਹੈ ਜਿਹੜੀ ਕਿ ਕੋਈ ਲੈ ਨਹੀਂ ਸਕਦਾ ਜਾਂ ਕਿਸੇ ਨੂੰ ਦੇ ਨਹੀਂ ਸਕਦਾ। ਇਹ ਬੜੀ ਹੀ ਅਫਸੋਸ ਦੀ ਗੱਲ ਹੈ ਕਿ ਜੇ ਕੋਈ ਬੰਦਾ ਅਰਲੀ ਏਜ ਦੇ ਵਿੱਚ ਜਾਂਦਾ ਹੈ ਤਾਂ ਉਹਦੇ ਪਰਿਵਾਰ ਨੂੰ ਕਾਫੀ ਦਿੱਕਤਾਂ ਆਉਂਦੀਆਂ ਪਿੱਛੋਂ, ਪਰ ਫਿਰ ਵੀ ਆਪਾਂ ਅਰਦਾਸ ਕਰਾਂਗੇ ਕਿ ਰੱਬ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਹੌਸਲਾ ਬਖਸ਼ੇ, ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ੇ। ਇਹੀ ਕਰ ਸਕਦੇ ਜੀ ਬਸ ਇਹ ਹੋਈ ਹੈ ਸ਼ਬਦ ਜੀ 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 ਕੁਮਾਰ ਸਾਹਿਬ ਤੁਹਾਡਾ ਬਹੁਤ ਧੰਨਵਾਦ ਜੀ, ਜਿਹੜਾ ਜੀ ਕੁਮਾਰ ਸਾਹਿਬ ਤੁਹਾਡਾ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਟਾਈਮ ਕੱਢਿਆ ਤੇ ਜ਼ਰੂਰ ਸਮੇਂ ਸਮੇਂ ਨਾਲ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਇਹ ਸਨ ਕੁਮਾਰ ਸਾਹਿਬ ਜਿਹੜੇ ਕਿ ਬੜੇ ਦੁਖੀ ਹਿਰਦੇ ਨਾਲ ਨਰਿੰਦਰ ਸਿੰਘ ਜੀ ਢੇਸੀ ਬਾਰੇ ਤੇ ਰਿਆੜ ਸਾਹਿਬ ਬਾਰੇ ਜਿਹਨਾਂ ਨੇ ਦੱਸਿਆ ਕਿ ਉਹ ਕਾਫੀ ਅਰਸੇ ਤੋਂ ਉਹਨਾਂ ਨਾਲ ਜੁੜੇ ਹੋਏ ਸੀ। ਤੇ ਇਸੇ ਤਰ੍ਹਾਂ ਹੀ ਜਿਹੜੀਆਂ ਭਾਵਨਾ ਨੇ ਉਹ ਇਨਸਾਨ ਦੀਆਂ ਜੁੜੀਆਂ ਹੁੰਦੀਆਂ ਨੇ, ਕਿਤੇ ਕਿਤੇ ਜਦੋਂ ਉਹ ਟੁੱਟਦੀਆਂ ਨੇ ਫਿਰ ਦੁੱਖ ਜ਼ਰੂਰ ਹੁੰਦਾ। ਇਹ ਮੰਦਭਾਗੀਆਂ ਘਟਨਾ ਜਲਦੀ ਹੀ ਦੋ ਵਰਤ ਗਈਆਂ ਬੈਕ ਟੂ ਬੈਕ, ਜਿਹਨਾਂ ਦਾ ਬੜਾ ਦੁੱਖ ਹੈ। ਤੇ ਅਸੀਂ ਜਦੋਂ ਕੋਈ ਗੱਲ ਕਰਦੇ ਹਾਂ ਵਿਚਾਰ ਦੀ ਜਾਂ ਨੌਲੇਜ ਦੀ, ਉਹ ਜਿਹੜੀ ਢੇਸੀ ਸਾਹਿਬ ਦੇ ਕੋਲ ਸੀ ਉਹ ਰਿਆਟ ਸਾਹਿਬ ਨੂੰ ਕਾਫੀ ਹੈਲਪਫੁਲ ਹੋਈ। ਉਹਨਾਂ ਨੇ ਸਮੇਂ ਸਮੇਂ ਸਿਰ ਕਾਫੀ ਇਨਫੋਰਮੇਸ਼ਨ ਉਹਨਾਂ ਨੂੰ ਦਿੰਦੇ ਰਹੇ, ਤੇ ਜਿਹਨਾਂ ਦੇ ਨਾਲ ਕਾਫੀ ਉਹਨਾਂ ਨੂੰ ਇਨਫੋਰਮੇਸ਼ਨ ਵਾਧਾ ਹੋਣ ਦੇ ਨਾਲ ਨੌਲੇਜ ਤਾਂ ਪਹਿਲਾਂ ਵੀ ਸੀ ਲੇਕਿਨ ਢੇਸੀ ਸਾਹਿਬ ਕੋਲ ਉਹਨਾਂ ਨੂੰ ਕਾਫੀ ਮਿਲੀ। ਇਸੇ ਤਰ੍ਹਾਂ ਦੇ ਕਮਿਊਨਿਟੀ ਦੇ ਜਿਹੜੇ ਕਈ ਇਨਸਾਨ ਨੇ ਜਦੋਂ ਚਲੇ ਜਾਂਦੇ ਨੇ ਕਾਫੀ ਘਾਟਾ ਕਮਿਊਨਿਟੀ ਦਾ ਮਹਿਸੂਸ ਹੁੰਦਾ, ਲੇਕਿਨ ਇਹ ਜਿਹੜਾ ਕਹਿੰਦੇ ਮਰਨਾ ਕੌੜਾ ਸੱਚ ਆ, ਉਹ ਇੱਕ ਦਿਨ ਦੁਨੀਆ ਤੋਂ ਹਰ ਇੱਕ ਬੰਦੇ ਨੂੰ ਛੱਡ ਕੇ ਜਾਣਾ ਪੈਣਾ। ਤੇ ਇਸੇ ਤਰ੍ਹਾਂ ਹੀ ਆਪਾਂ ਜਾਣ ਤੋਂ ਪਹਿਲਾਂ ਮੈਂ ਸੋਚਦਾ ਕਿ ਹਰ ਕਮਿਊਨਿਟੀ ਦਾ ਬੰਦਾ ਜੋ ਵੀ ਪੰਜਾਬੀ ਆ ਜਾਂ ਉਹ ਇੰਡੀਆ ਤੋਂ ਆਇਆ, ਕਿਸੇ ਵੀ ਉਹ ਧਰਮ ਨਾਲ ਜੁੜਿਆ ਹੋਇਆ, ਮੈਂ ਕਹੂੰਗਾ ਕਿ ਆਪਣਾ ਫਰਜ਼ ਸਮਝੋ ਕਿ ਅਸੀਂ ਜਾਣ ਤੋਂ ਪਹਿਲਾਂ ਕੋਈ ਐਸਾ ਕੰਮ ਕਰ ਕੇ ਜਾਈਏ ਤਾਂ ਕਿ ਸਾਨੂੰ ਕਮਿਊਨਿਟੀ ਦੇ ਵਿੱਚ ਜਿਹੜਾ ਸਾਡੇ ਜਾਣ ਤੋਂ ਬਾਅਦ ਵੀ ਯਾਦ ਕੀਤਾ ਜਾ ਸਕੇ, ਜਿਸ ਤਰ੍ਹਾਂ ਆਪਾਂ ਢੇਸੀ ਸਾਹਿਬ ਨੂੰ ਯਾਦ ਕਰਦੇ ਹਾਂ, ਕਿ ਅਸੀਂ ਐਸਾ ਕੰਮ ਕਰ ਜਾਈਏ ਜਿਹੜਾ ਢੇਸੀ ਸਾਹਿਬ ਨੇ ਦੋ ਤਿੰਨ ਐਸੇ ਕੰਮ ਸ਼ੁਰੂ ਕਰਕੇ ਗਏ ਜਿਹੜੇ ਅਸੀਂ ਫਿਨਿਸ਼ ਕਰਾਂਗੇ ਉਹਨਾਂ ਨੂੰ। ਪਰ ਉਹ ਜਦੋਂ ਇੱਦਾਂ ਦਾ ਕੋਈ ਇਨਸਾਨ ਐਸੇ ਕੰਮ ਚਲਾ ਕੇ ਜਾਂਦਾ, ਫਿਰ ਆਪਾਂ ਨੂੰ ਹੁੰਦਾ ਮਨ ਵਿੱਚ ਆਉਂਦੀ ਆ ਕਿ ਦੇਖੋ ਕਿੰਨਾ ਵਧੀਆ ਇਨਸਾਨ ਸੀ, ਉਹ ਜਲਦੀ ਚਲੇ ਗਿਆ। ਲੇਕਿਨ ਜਲਦੀ ਜਾਂ ਲੇਟ ਇਹ ਸਾਰਾ ਉੱਪਰ ਵਾਲੇ ਦੇ ਹੱਥ 'ਚ ਹੈ, ਮਹਾਰਾਜ ਦੇ ਹੱਥ 'ਚ,
ਕਿਹਦੀ ਉਮਰ ਕਿੰਨੀ ਹੈ, ਇਹ ਕਿਸੇ ਨੂੰ ਨਹੀਂ ਪਤਾ ਕਿ ਕਦੋਂ ਤੁਹਾਡੇ ਜਿਹੜੇ ਸਾਹ ਨੇ ਉਹ ਬੰਦ ਹੋ ਜਾਣੇ ਨੇ। ਇਸੇ ਕਰਕੇ ਮੈਂ ਕਹਿੰਦਾ ਕਿ ਜੋ ਵੀ ਤੁਸੀਂ ਮਨ ਦਾ ਬੁਲਬਲਾ ਹੈ, ਤੁਹਾਡੇ ਮਨ ਵਿੱਚ ਕੋਈ ਚੰਗਾ ਵਿਚਾਰ ਆਇਆ, ਉਹ ਜ਼ਰੂਰ ਸਾਡੇ ਰਾਹੀਂ ਜਾਂ ਗੁਰੂ ਘਰ ਜਾ ਕੇ ਜ਼ਰੂਰ ਐਕਸਪ੍ਰੈਸ ਕਰੋ, ਤਾਂ ਕਿ ਤੁਹਾਡੀ ਜਿਹੜੀ ਵਿਚਾਰ ਆ, ਵਧੀਆ ਵਿਚਾਰ ਹੈ, ਉਹ ਅੱਗੇ ਲਿਜਾ ਕੇ ਕਿਸੇ ਦਾ ਭਲਾ ਹੋ ਸਕੇ। ਕਿਉਂਕਿ ਚੰਗੇ ਵਿਚਾਰ ਵਾਲਾ ਬੰਦਾ, ਮੇਰਾ ਮੰਨਣਾ ਹੈ ਕਿ ਜੋ ਇਨਸਾਨ ਦੇ ਵਿਚਾਰ ਚੰਗੇ ਨੇ, ਉਹ ਚੰਗੀ ਸਲਾਹ ਦਊਗਾ। ਜੇ ਉਹ ਚੰਗੀ ਸਲਾਹ ਦਿੰਦਾ ਤਾਂ ਉਹਦਾ ਚੰਗੀ ਸਲਾਹ ਲੈ ਕੇ ਉਹ ਜ਼ਰੂਰ ਅੱਗੇ ਕਿਸੇ ਨਾ ਕਿਸੇ ਦਾ ਫਾਇਦਾ ਕਰ ਜਾਂਦਾ। ਕਿਉਂਕਿ ਚੰਗੀ ਵਿਚਾਰ, ਚੰਗੀ ਸੋਚ ਹਮੇਸ਼ਾ ਹੀ ਇਨਸਾਨ ਨੂੰ ਤਰਾਸ਼ ਕੇ ਵਧੀਆ ਬਣਾ ਦਿੰਦੀ ਆ। ਜੇ ਤੁਹਾਡੇ ਵਿਚਾਰ ਚੰਗੇ ਨੇ ਜਾਂ ਤੁਸੀਂ ਕੋਈ ਵਿਚਾਰ ਚੰਗਾ ਦੱਸਣਾ ਚਾਹੁੰਦੇ ਹੋ, ਤਾਂ ਜ਼ਰੂਰ ਸਾਨੂੰ ਸਾਡੇ ਟੀ ਚੈਨਲ ਰਾਹੀਂ, ਨੰਬਰ ਹੇਠ ਆ ਰਹੇ ਨੇ, ਜਾਂ ਮੇਰੇ ਨੰਬਰ 'ਤੇ ਕਾਲ ਕਰੋ 317-538-5385, ਜਾਂ ਤੁਸੀਂ ਈਮੇਲ ਵੀ ਭੇਜ ਸਕਦੇ ਹੋ ਕਿ ਆਹ ਜਿਹੜੀ ਨਿਊਜ਼ ਹੈ ਉਹ ਤੁਸੀਂ ਕਵਰ ਕਰਨੀ ਹੈ। ਮੇਰੀ ਈਮੇਲ ਹੈ brad@justbroadcasting.com, ਜਾਂ ਤੁਸੀਂ ਜਿਹੜੀ ਜਸ ਟੀਵੀ ਦੀ ਹੈ info@broadcasting.com ਉੱਤੇ ਵੀ ਭੇਜ ਸਕਦੇ ਹੋ। ਜਿਸ ਤਰ੍ਹਾਂ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰਨਾ ਚਾਹੋ, ਜ਼ਰੂਰ ਕੰਟੈਕਟ ਕਰੋ, ਕਿਉਂਕਿ ਜਿਹੜੀ ਇੱਕ ਵਿਚਾਰ, ਇੱਕ ਹਥਿਆਰ, ਜੇ ਵਿਚਾਰ ਹੋਊਗੀ ਤਾਂ ਉਹਦੇ ਵਿੱਚੋਂ ਕੁਛ ਨਿਕਲ ਕੇ ਆਊਗਾ। ਜੇ ਅਸੀਂ ਵਿਚਾਰ ਕੀਤੀ ਤਾਂ ਵਿਚਾਰ ਦੇ ਵਿੱਚੋਂ ਨਿਕਲ ਕੇ ਆ ਕੇ ਸਾਨੂੰ ਇੱਕ ਜਿਹੜੀ ਸੰਸਥਾ ਹੈ ਉਹ ਤਿਆਰ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਗੁਰਪ੍ਰੀਤ ਭਾਈ ਨੇ ਦੱਸਿਆ ਕਿ ਆਪਾਂ ਸਾਰੇ ਜਿੰਨੇ ਗੁਰੂ ਘਰ ਰਹੇ ਜਾਂ ਜਿੰਨੀ ਕਮਿਊਨਿਟੀ ਹੈ, ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਤੁਸੀਂ ਸਾਰੇ ਮੂਹਰੇ ਆਓ। ਜਿਹੜਾ ਬੰਦਾ ਵਲੰਟੀਅਰ ਕਰਕੇ ਇਹ ਕੰਮ ਕਰਨਾ ਚਾਹੁੰਦਾ ਹੈ ਕਮਿਊਨਿਟੀ ਬਾਰੇ, ਉਹਨੂੰ ਜ਼ਰੂਰ ਮੌਕਾ ਦਿੱਤਾ ਜਾਵੇ। ਔਰ ਕਮਿਊਨਿਟੀ ਦੇ ਵਿੱਚ ਵਿਚਰਦਿਆਂ ਹੋਇਆਂ ਜੇ ਕੋਈ ਐਸੀ ਗੱਲ ਸਾਡੀ ਲੱਗਦੀ ਹੈ ਕਿ ਆਹ ਗੱਲ ਜਿਹੜੀ ਜ਼ਰੂਰੀ ਹੈ, ਸਾਨੂੰ ਉਹ ਜ਼ਰੂਰ ਕਰ ਲੈਣੀ ਚਾਹੀਦੀ ਹੈ। ਲਾਈਫ ਇਜ਼ ਟੂ ਸ਼ੋਰਟ, ਜਿਹੜੀ ਲਾਈਫ ਆ ਉਹ ਇੰਨੀ ਛੋਟੀ ਆ ਕਿ ਤੁਹਾਨੂੰ ਪਤਾ ਨਹੀਂ ਅਗਲਾ ਸੈਕਿੰਡ ਤੁਸੀਂ ਹੋਣਾ ਜਾਂ ਨਹੀਂ ਹੋਣਾ। ਪਰ ਜੇ ਤੁਹਾਡੇ ਕੋਲ ਵਧੀਆ ਵਿਚਾਰ ਨੇ, ਉਹ ਵਿਚਾਰ ਜ਼ਰੂਰ ਸਾਂਝੇ ਕਰੋ, ਕਿਉਂਕਿ ਜੇ ਵਿਚਾਰ ਤੁਸੀਂ ਨਾਲ ਹੀ ਅੰਦਰ ਲੈ ਕੇ ਚਲੇ ਗਏ ਦੁਨੀਆ ਤੋਂ, ਉਹ ਵਿਚਾਰਾਂ ਦਾ ਕੋਈ ਫਾਇਦਾ ਨਹੀਂ। ਜਾਂ ਤੁਹਾਡੇ ਕੋਲ ਕੋਈ ਐਜੂਕੇਸ਼ਨ ਹੈ, ਜਾਂ ਕੋਈ ਤੁਸੀਂ ਕਿਸੇ ਚੀਜ਼ ਦੇ ਸਪੈਸ਼ਲਿਸਟ ਹੋ, ਡਾਕਟਰ ਹੋ, ਇੰਜੀਨੀਅਰ ਹੋ, ਤੁਸੀਂ ਹੁੰਦਿਆਂ ਹੁੰਦਿਆਂ ਵੀ ਕਿਸੇ ਦਾ ਭਲਾ ਨਹੀਂ ਕਰ ਸਕੇ, ਜਾਂ ਕਿਸੇ ਇਨਸਾਨ ਨੂੰ ਸਿੱਧੇ ਰਸਤੇ ਨਹੀਂ ਲਾ ਸਕੇ, ਜਾਂ ਕਿਸੇ ਦੋ ਬੰਦੇ ਲੈ ਕੇ ਜਾਂ ਦੋ ਬੱਚੇ ਲੈ ਕੇ ਉਹਨਾਂ ਨੂੰ ਕੋਈ ਕੁਛ ਕਰ ਨਹੀਂ ਸਕੇ ਕਿਸੇ ਲਈ, ਤਾਂ ਉਹ ਮੇਰੇ ਹਿਸਾਬ ਨਾਲ ਇਸ ਉਸੇ ਜਿਹਾ ਇਨਸਾਨ ਦਾ ਦੁਨੀਆਂ 'ਤੇ ਆਇਆ ਅਤੇ ਜਾਂ ਨਾ ਆਇਆ ਇੱਕ ਹੀ ਹੁੰਦਾ ਕਿ ਤੁਸੀਂ ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ ਕਿ ਸੈਲਫਿਸ਼ ਬੰਦਾ ਹੋ ਜਾਂਦਾ ਕਿ ਜੋ ਕਰਨਾ ਆਪਣੇ ਲਈ ਕਰਨਾ। ਮੈਂ ਕਹੂੰਗਾ ਕਿ ਇਹ ਤੋਂ ਉੱਪਰ ਉੱਠ ਕੇ, ਕਮਿਊਨਿਟੀ ਤੋਂ ਉੱਪਰ ਉੱਠ ਕੇ, ਤੁਸੀਂ ਧਰਮ ਤੋਂ ਵੀ ਉੱਪਰ ਉੱਠ ਕੇ ਤੁਸੀਂ ਬਾਹਰ ਆਓ, ਬਾਹਰ ਆ ਕੇ ਦੇਖੋ, ਔਰ ਤੁਸੀਂ ਇਹ ਸੋਚੋ ਕਿ ਤੁਸੀਂ ਕਮਿਊਨਿਟੀ ਲਈ ਕੀ ਕਰਨਾ ਚਾਹੁੰਦੇ ਹੋ, ਕਮਿਊਨਿਟੀ ਦਾ ਕੀ ਸੁਧਾਰਨਾ ਚਾਹੁੰਦੇ ਹੋ। ਬਾਅਦ ਵਿੱਚ ਸੋਚਿਓ ਕਿ ਕਮਿਊਨਿਟੀ ਤੁਹਾਡੇ ਬਾਰੇ ਕੀ ਸੋਚਦੀ ਆ। ਜੇ ਤੁਸੀਂ ਕੁਛ ਚੰਗਾ ਕਰੋਗੇ, ਕਮਿਊਨਿਟੀ ਦਾ ਕੁਛ ਸੁਧਾਰ ਕਰੋਗੇ, ਤਾਂ ਮੈਨੂੰ ਲੱਗਦਾ ਕਿ ਜਿੰਨਾ ਕੁ ਮੇਰਾ ਤਜਰਬਾ, ਕਮਿਊਨਿਟੀ ਤੁਹਾਡੇ ਬਾਰੇ ਕੋਈ ਵੀ ਗਲਤ ਨਹੀਂ ਸੋਚੂਗੀ, ਚੰਗਾ ਹੀ ਸੋਚੂਗੀ। ਲੇਕਿਨ ਜੇ ਤੁਸੀਂ ਕਮਿਊਨਿਟੀ ਦੇ ਵਿੱਚ ਇਹੀ ਕਰਨਾ ਕਿ ਇੰਡੀਆ ਵਾਲੇ ਕੰਮ ਕਰਨੇ ਆ ਕਿ ਇੱਕ ਵਿਆਹ ਕਰਾ ਲਿਆ ਅਤੇ ਦੂਜਾ ਕਰਾਉਣ ਦੀ ਤਿਆਰੀ ਆ, ਇੱਕ ਨੂੰ ਕੱਢਤਾ ਦੂਏ ਨੂੰ ਲਿਆਉਣਾ ਆ, ਇਹਨੂੰ ਲੜਾਉਣਾ ਆ, ਫਿਰ ਜੇ ਇੱਦਾਂ ਦੇ ਕੰਮ ਕਰਨੇ ਹੋ ਤਾਂ ਇੰਡੀਆ ਹੀ ਆਪਾਂ ਕਰਦੇ ਸੀ। ਮੇਰੇ ਹਿਸਾਬ ਨਾਲ ਆਪਾਂ ਇੱਥੇ ਆ ਕੇ ਐਜੂਕੇਟਡ ਹੋ ਗਏ, ਸਾਡੇ ਬੱਚੇ ਵੀ ਐਜੂਕੇਟ ਹੋ ਗਏ, ਹੋਰ ਵੀ ਬਹੁਤ ਮੇਰੇ ਭੈਣਾਂ ਵੀਰ ਨੇ ਜਿਹੜੇ ਹਾਈਲੀ ਐਜੂਕੇਸ਼ਨ 'ਤੇ ਬੈਠੇ ਨੇ, ਕੋਈ ਇੰਜੀਨੀਅਰ ਆ, ਕੋਈ ਡਾਕਟਰ ਆ, ਹਰ ਤਰ੍ਹਾਂ ਦੇ ਫੀਲਡ ਦੇ ਵਿੱਚ ਆਪਾਂ ਬੈਠੇ ਹਾਂ। ਜ਼ਰੂਰ ਇਹ ਕੋਸ਼ਿਸ਼ ਕਰੋ ਕਿ ਅਸੀਂ ਕਮਿਊਨਿਟੀ ਲਈ ਕੁਛ ਕਰੀਏ। ਇਹ ਇੱਕ ਦਾਸ ਦਾ ਜਜ਼ਬਾ ਹੈ ਮੇਰਾ ਆਪ ਦਾ ਖੁਦ ਦਾ ਕਿ ਮੈਂ ਕੁਛ ਕਮਿਊਨਿਟੀ ਲਈ ਕਰਨਾ ਚਾਹੁੰਦਾ ਹਾਂ। ਜਿੱਥੇ ਤੁਹਾਨੂੰ ਮੇਰੀ ਜ਼ਰੂਰਤ ਹੈ ਜਾਂ ਤੁਸੀਂ ਖੁੱਲ੍ਹ ਕੇ ਦੱਸਣਾ ਚਾਹੁੰਦੇ ਹੋ, ਜਾਂ ਟੀਵੀ 'ਤੇ ਆ ਕੇ ਮੈਨੂੰ ਜ਼ਰੂਰ ਕਾਲ ਕਰੋ। ਨੰਬਰ ਮੈਂ ਫਿਰ ਬੋਲ ਦਿੰਦਾ 317-538-5385, ਜਾਂ ਹੇਠ ਲਿਖੇ ਨੰਬਰਾਂ 'ਤੇ ਜੋ ਚੈਨਲ ਦੇ ਨੰਬਰ ਨੇ ਤੁਸੀਂ ਉਹਦੇ ਮਾਧਿਅਮ ਰਾਹੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਪਰ ਗੱਲ ਇਹੀ ਹੈ ਕਿ ਸਾਡੀ ਕਮਿਊਨਿਟੀ ਵਿੱਚ ਇੱਕ ਦੋ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਗਲਤ ਅਸੀਂ ਸਮਝਦੇ ਹਾਂ ਕਿ ਕੋਈ ਖਬਰ ਟੀਵੀ 'ਤੇ ਲੈ ਕੇ ਆਉਣੀ, ਇਹ ਜ਼ਰੂਰੀ ਨਹੀਂ। ਨਹੀਂ, ਜ਼ਰੂਰੀ ਹੈ, ਕਿਉਂਕਿ ਜੇ ਆਪਣੀ ਇਹ ਕੋਈ ਵੀ ਖਬਰ ਟੀਵੀ 'ਤੇ ਨਹੀਂ ਆਉਂਦੀ, ਕਿਸੇ ਨੂੰ ਨਹੀਂ ਪਤਾ ਲੱਗਣਾ। ਤੁਹਾਡਾ ਵਿਚਾਰ ਉਦੋਂ ਤੱਕ ਵਿਚਾਰ ਹੀ ਰਹਿ ਜਾਣਾ ਜਦੋਂ ਤੱਕ ਤੁਸੀਂ ਉਹਨੂੰ ਸਾਹਮਣੇ ਲੈ ਕੇ ਨਹੀਂ ਆਉਣਾ ਜਾਂ ਉਹਨੂੰ ਬੋਲ ਕੇ ਦੱਸਣਾ ਨਹੀਂ, ਉਦੋਂ ਤੱਕ ਉਹ ਕਿਸੇ ਦੇ ਕੰਮ ਦਾ ਕੋਈ ਫਾਇਦਾ ਨਹੀਂ। ਵਿਚਾਰ ਹੈ ਉਹ ਇੱਕ ਹਥਿਆਰ ਹੈ ਤੁਹਾਡੇ ਕੋਲ, ਪਤਾ ਨਹੀਂ ਕਿੱਡਾ ਵੱਡਾ ਹਥਿਆਰ ਜਿਹੜਾ ਤੁਸੀਂ ਅੰਦਰ ਦਵਾਈ ਬੈਠੇ ਹੋ। ਜੇ ਤੁਹਾਡੇ ਕੋਲ ਚੰਗਾ ਵਿਚਾਰ ਹੈ ਤਾਂ ਉਹ ਕਮਿਊਨਿਟੀ ਦਾ ਕਿੰਨਾ ਫਾਇਦਾ ਕਰ ਸਕਦਾ, ਉਹ ਤੁਹਾਨੂੰ ਅੰਦਾਜ਼ਾ ਵੀ ਨਹੀਂ ਹੋ ਸਕਦਾ। ਕਈ ਐਸੇ ਵੀ ਕੇਸਿਸ ਆਏ ਨੇ ਜਿਨ੍ਹਾਂ ਦੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਨਸਾਨਾਂ ਨੂੰ ਲੈ ਕੇ ਆਊਂਗਾ ਕਿ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਸਾਡੇ ਰਾਈਟ ਕੀ ਆ, ਜਿਨ੍ਹਾਂ ਨੂੰ ਘਰ ਤੋਂ ਕੱਢ ਦਿੱਤਾ ਗਿਆ ਜਾਂ ਬਜ਼ੁਰਗਾਂ ਨੂੰ ਗੁਰਦੁਆਰੇ ਛੱਡ ਦਿੱਤਾ ਗਿਆ। ਬਹੁਤ ਐਸੇ ਲੋਕ ਨੇ ਜਿਹੜੇ ਐਸੀਆਂ ਗਲਤ ਹਰਕਤਾਂ ਕਰਦੇ ਨੇ ਜਿਨ੍ਹਾਂ ਦਾ ਬਹੁਤ ਹੀ ਵੱਡਾ ਅਸਰ ਕਮਿਊਨਿਟੀ 'ਤੇ ਪੈਂਦਾ। ਜਦੋਂ ਕਮਿਊਨਿਟੀ 'ਤੇ ਪੈਂਦਾ ਫਿਰ ਉਹ ਹਰ ਕੋਈ ਬੰਦਾ ਕਹਿੰਦਾ ਇਹ ਪੰਜਾਬੀ ਇੱਦਾਂ ਦੇ ਨੇ, ਨਹੀਂ ਪੰਜਾਬੀ ਇੱਦਾਂ ਦੇ ਨਹੀਂ, ਪੰਜਾਬੀਆਂ ਦੇ ਦਿਲ ਦਰਿਆ ਨੇ ਔਰ ਪੰਜਾਬੀ
हर पासे नूं तुसीं कोई भी खेतर फोर लो, जे आजादी की गल करो पंजाबी मोहरे, जे तुसीं किते भूचाल आया पंजाबी मोहरे, खालसा एड नूं देख लो वो जिथे गए उत्थे उन्हें पंजाबियों नूं दस्या कि आह काम करते हैं। बाकी दूजा साडे पंजाबियों विच इह वी आ कि असीं हेराफेरी ते धोखाधड़ी करन तों वी बाज नहीं आउंदे। मैं कहूँगा कि पंजाबियों जिन्हें पंजाबी इस वेले सुन रहे ने जां दर्शक सारे सुन रहे, जरूर ये गल का ख्याल करो कि पैसा जरूरी है लेकिन इन्ना जरूरी नहीं कि थोड़ी इज्जतों खराब हो जाए, तुसीं थोड़ी इमेज खराब हो जाए, तुसीं पैसे खातर वो काम करो जिहड़े थोनों नहीं करने चाहिए, क्योंकि साड़ी फितरत है असीं कहिंदे पैसा सारा इकट्ठा कर लीए। पैसा इकट्ठा करद्या करद्या थोड़ी सेहत खराब हो जाती है, बाद विच सेहत ठीक करद्या करद्या वो पैसा ला पैंदे आ, ते एंड दे विच पल्ले कुछ नहीं पैंदा, सिर्फ बंदा जिंदगी तो हाथ तो बहिंदा। उस तो बाद की हुंदा कि बाद विच कम्यूनिटी सोचदी कि बंदा किदां दा सी, ये बंदे ने की काम किए। इस करके मैं कहना कि हर एक बंदे नू मेरी, हर इंसान नू जो इस कम्यूनिटी विच रह रहा जां पंजाबी जां इंडियन, तुसीं जिहड़ी भी चीज़ नू बिलीव करदे हो वो जरूर अगे लैके आओ तां कि जो थोड़े कोल एजुकेशन है वह लोगों तक पहुँच सके। कई इंसानों के बहुत एजुकेशन है, बहुत ही उन्होंने जज्बा भी है, जो करना चाहते हैं लेकिन वो किसी रीजन करके नहीं आ सकते, लेकिन फिर भी जो विचार है तुसीं वो विचार जरूर दूसरे ना करो। जे विचार करोगे तो वो निकल के कुछ ना कुछ वधिया तराश होकर आऊगा। विचार एक बड़ा हथियार, हथियार हर बंदे दे कोल है, वो हथियार कदों चलाना वो थोनू खुद पता होना चाहिए कि हथियार टाइम के नाल जे ना काम आया तो हथियार का कोई फायदा नहीं। हथियार मेरा मतलब है कि हथियार आप नाइफ नूं भी कहने, हथियार आप गन भी कहने, वो हथियार ने जोड़े वरतने ने। एक हथियार हर बंदे दे कोल फ्री है, वो है विचार, विचार एक हथियार। जे विचार करोगे तो सारा कुछ निकल के मोहरे तराश होकर सामने आ जाना, तो उस विचार ने वधिया विचार ने वधिया उहदा रिजल्ट लिया के साडे सामने रख देना। इस तरह ही समा हो गया, ये समा है जरा पता नहीं लगता, जो विचार कर लगो गल कर लग जाओ तो समा भजया जाता, समा रुकता नहीं, समा किसी ने ना कोई रोक सकया ना किसी ने रोकना, की राजे की राणे। इस तरह ही समा हो गया, मिलते हैं कल फिर लाइव शो के आप 11 तो 12 फिर लाइव शो करा। सत श्री अकाल।